देश दुनिया च वसते पंजाबियों नूं खुशामदीद। मैं हरजिंदर सिंह रंधावा, तुसीं देख रहे हो पंजाब टैलीविजन, और मेरे नाल ने सीनियर जर्नलिस्ट जी भास्कर जी और इंद्रप्रीत जी। मैं जी आया आखदा बहुत बहुत शुक्रिया रंधावा जी, सारे नूं सत श्रीकाल जी। कि प्रदेश भाजपा की लिस्ट अहुदेदारां दी फस गई कितें, कि अंदर कोई रफड़ है, पुराने भाजपाई ते नवे भाजपाई इन्हां च कुट असल है, गल इत्थे करनी है। उधर की राजा बड़ेंगे अस्तीफा दे देणगे, जदों बड़क मारते आ चुनौती देंदे आ तां पिट भूमि दे विच फिर जो चलता है उहदा जिक्र तां बणदा है। तीजा अहम मामला बरगाड़ी दे मुद्दे ते, बेअदबियां दे मुद्दे ते इह सरकार उदासीन लगदी है। दूजी एस आई टी जिहड़ी कि नौ निहाल सिंह की अगवाई दे विच आ, उहदे उत्ते अजे कुछ भी नहीं किया गया, चुप धारी हुई है। उधर ध्यान सिंह मंड एक बार फिर मोर्चा लाउण दा जिक्र कर रहे हैं, कि ध्यान सिंह मंड दी इन्हां मामलों च क्रेडिबिलिटी ते सवाल नहीं उठणगे। अगला मामला कौमी इंसाफ मोर्चा एक बार फिर राजधानी के अंदर जाएगा, कौमी इंसाफ मोर्चा मुख्यमंत्री के दरां तक पहुंचण नूं काला है। चौथा मामला कैबिनेट के विच कल की खास होया, आखिर कैबिनेट के विच खास क्यों नहीं होया, कैबिनेट के विच लोकपाल क्यों नहीं लिया जाता जिहड़ा पहला एक तरमीम होया होया, कि एक सख्त लोकपाल इन्हां कैबिनेट का हिस्सा नहीं हो सकता, कि प्रशासकीय सुधारां दे अंतर्गत सिस्टम नूं ट्रांसपेरेंट नहीं बनाउणा चाहिए, कि लोकां नूं इन्ने हक हकूक नहीं दे देने चाहिए कि करप्शन ते पर्दादारियां पासे चले जाण, ट्रांसपेरेंसी आप मुहारे स्थान लै ले। अगे चलांगे, पंजाबी घुंड कढ के नचदे ने, इन्हां दा सुभाअ घुंड कढ के नचण वाला नहीं, पर काफी हिस्सिआं च घुंड कढ के नचिआ जांदा। ਬੀਬੀਆਂ ਦੇ ਮਾਮਲੇ 'ਚ ਸ਼ਰਾਬ ਦੇ ਠੇਕਿਆਂ 'ਤੇ ਬਹਿਸ ਕਿਉਂ ਬਈ, ਅਸੀਂ ਸੰਕੀਰਨ ਕਿਉਂ ਹੁੰਦੇ ਹਾਂ, ਅਸੀਂ ਖੁੱਲ੍ਹਾਪਣ ਕਿਉਂ ਨਹੀਂ ਰੱਖਦੇ, ਖਾਣ ਪੀਣ 'ਤੇ ਪਾਬੰਦੀਆਂ ਕਿਉਂ ਆ, ਮਰਦ ਅਤੇ ਔਰਤ ਵਿੱਚ ਫਰਕ ਕਿਉਂ ਆ। ਹਾਂ, ਜੇ ਟੈਬੂਸ ਦੀ ਗੱਲ ਆ, ਜੇ ਕਾਰ ਵਿਹਾਰ ਦੀ ਗੱਲ ਹੈ, ਜੇ ਰੋਹ ਰੀਤਾਂ ਦੀ ਗੱਲ ਆ, ਗੱਲ ਵੱਖਰੀ ਆ, ਪਰ ਬੀਬੀਆਂ ਦੇ ਠੇਕਿਆਂ 'ਤੇ ਪਰਦਾ ਪਾਤਾ ਗਿਆ, ਲਿਖ ਕੇ ਮਿਟਾਤਾ ਗਿਆ। ਨਵੇਂ ਕਾਨੂੰਨ ਕਿਹੜੇ ਆਏ ਆ, ਭਾਸਕਰ ਸਾਹਿਬ ਤੋਂ ਸਮਝਦੇ ਆ, ਇੰਦਰਪ੍ਰੀਤ ਜੀ ਤੋਂ ਸਮਝਦੇ ਆ, ਵਿਆਖਿਆ ਲੈਂਦੇ ਹਾਂ, ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਸਾਡੇ ਲਈ ਕੁਝ ਨਵਾਂ ਬਣ ਰਿਹਾ, ਕਿਸ ਕਾਨੂੰਨ ਦੇ ਤਹਿਤ ਸਾਨੂੰ ਜਲਦੀ ਜ਼ਮਾਨਤ ਮਿਲ ਜੂ, ਕਿੱਥੇ ਸਾਨੂੰ ਜ਼ਮਾਨਤ ਨਹੀਂ ਮਿਲਣੀ, ਦੇਸ਼ ਧਰੋਹ ਦਾ ਬਦਲਵਾਂ ਕਾਨੂੰਨ ਕਿਹੜਾ ਆ ਰਿਹਾ, ਜਿਹੜੇ ਤੁਹਾਡੇ ਮੇਰੇ ਨਾਲ ਜੁੜਦੇ ਸਵਾਲ। ਸਭ ਤੋਂ ਪਹਿਲਾਂ ਇੰਦਰਪ੍ਰੀਤ ਜੀ, ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ, ਪ੍ਰਦੇਸ਼ ਪ੍ਰਧਾਨ, ਬਹੁਤ ਐਕਟਿਵ ਨੇ, ਇੰਨੇ ਐਕਟਿਵ ਕਿ ਹੁੰਮਸ ਭਰੀ ਗਰਮੀ ਦੇ ਵਿੱਚ ਪੂਰਾ ਅਬੋਹਰ ਲੁੱਟਣ ਦੇ ਇਰਾਦੇ ਨਾਲ ਉਹ ਤਾਂ ਲੜਖੜਾ ਗਏ ਉਸ ਦਿਨ, ਲੇਕਿਨ एंड ऑफ द डे उन्हां दी प्राप्ति चंगी सी, अगले दिन सवेरे सवेरे प्रेस कॉन्फ्रेंस सीगे। लेकिन वड्डा टास्क के प्रदेश की कार्यकारिणी, प्रदेश के अहुदेदार नवे ते पुराणियां च समातोल किदां बिठाउणा ते बनाउणा है, इत्थे संकट है। की कोई लिस्ट उपर भेजी गई है अहुदेदारां दी, उत्ते फस गई, थले फस गई, की होया, किवें होया, कंसोवां की ने? रंधावा साहब, देखो जद दे सुनील जाखड़ भारतीय जनता पार्टी के प्रधान बने हैं उदों तो ही यह चल रहा है कि जिहड़ी स्टेट लैवल की मतलब कार्यकारिणी है या टीम है वह नवे सिरे तो गठित की जाए। हालांकि ये काम पहला कुछ चिर पहले ही जो अश्विनी शर्मा 2024 तक एक्सटेंड करता सीगा उदों ये देता सी, उन्होंने बना ली थी नवी कार्यकारिणी, पर हुण ये एक नवे सिरे तो जो नवा प्रधान आता तो उसकी अपनी टीम होंगी, अपना वो सारे बंदे होंगे है ਉਹਦੇ ਅਨੁਸਾਰ। ਲੇਕਿਨ ਇਸ ਟਾਈਮ ਦਿੱਕਤ ਭਾਰਤੀ ਜਨਤਾ ਪਾਰਟੀ ਦੇ ਵਿੱਚ ਇਹ ਹੋ ਰਹੀ ਹੈ ਕਿ ਬਹੁਤ ਸਾਰੇ ਬੰਦੇ ਦੂਜੀਆਂ ਪਾਰਟੀਆਂ ਦੇ, ਈਵਨ ਇਨਕਲੂਡਿੰਗ ਪ੍ਰਧਾਨ ਹੀ, ਬਹੁਤ ਸਾਰੇ ਬੰਦੇ ਜਿਹੜੇ ਹੈਗੇ ਆ ਕਾਂਗਰਸ ਤੋਂ, ਅਕਾਲੀ ਦਲ ਚੋਂ ਜਾਂ ਕਿਸੇ ਹੋਰ ਪਾਰਟੀਆਂ ਚੋਂ ਭਾਰਤੀ ਜਨਤਾ ਪਾਰਟੀ 'ਚ ਆਏ ਆ। ਭਾਰਤੀ ਜਨਤਾ ਪਾਰਟੀ ਦਾ ਇੱਕ ਆਪਣਾ ਕਾਡਰ ਵੀ ਹੈਗਾ, ਹੁਣ ਉਹਦੇ 'ਚ ਉਹਨੂੰ ਤਾਲਮੇਲ ਕਿਵੇਂ ਬਣਾਉਣਾ, ਵੀ ਦੋਨਾਂ ਵੀ ਬਾਹਰਲੇ ਬੰਦੇ ਨੂੰ ਵੀ ਕਿਤੇ ਇਹ ਨਾ ਲੱਗੇ ਕਿ ਜੀ ਸਾਨੂੰ ਪੁੱਛਿਆ ਨਹੀਂ ਜਾ ਰਿਹਾ, ਤੇ ਜਿਹੜੇ ਅੰਦਰਲੇ ਆ ਉਹਨਾਂ ਨੂੰ ਵੀ ਇਹ ਨਾ ਲੱਗੇ ਜੀ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀਗਾ ਉਦੋਂ ਕਿਸਾਨਾਂ ਦੀਆਂ ਸਭ ਤੋਂ ਵੱਧ ਮਤਲਬ ਜੁੱਤੀਆਂ ਤਾਂ ਅਸੀਂ ਖਾਧੀਆਂ, ਸਾਡੇ ਇੱਕ ਇੱਕ ਸਾਲ ਤੱਕ ਬਾਹਰ ਮਤਲਬ ਕੂੜਿਆਂ ਦੇ ਢੇਰ ਲੱਗੇ ਰਹੇ, ਕੋਈ ਧਰਨੇ ਲੱਗੇ ਰਹੇ, ਮਤਲਬ ਬਹੁਤ ਸਾਰੀਆਂ, ਸਾਡੇ ਵਿਧਾਇਕਾਂ ਨੂੰ ਨਿਰਵਸਤਰ ਵੀ ਕੀਤਾ ਗਿਆ, ਮਤਲਬ ਬਹੁਤ ਸਾਰੀਆਂ ਚੀਜ਼ਾਂ ਸੀਗੀਆਂ। ਮਤਲਬ ਉਹ ਕਹਿੰਦੇ ਵੀ ਹੁਣ ਸਾਰਿਆਂ ਦੇ ਉੱਤੇ ਤੁਸੀਂ ਦੂਜਿਆਂ ਨੂੰ ਲੈ ਕੇ ਆ ਜਾ ਰਹੇ, ਇਸ ਕਰਕੇ ਜਿਹੜੀ ਇੱਕ ਟੀਮ ਹੈ ਪਿਛਲੇ ਹਫ਼ਤੇ ਜਿਹੜੇ ਰੂਪਾਣੀ ਸਾਹਿਬ ਹੈਗੇ ਉਹ ਜਿਹੜੇ ਇਹਨਾਂ ਦੇ ਸੰਗਠਨ ਮੰਤਰੀ ਨੇ ਉਹ ਜਾਖੜ ਸਾਹਿਬ ਤੇ ਇੱਕ ਬੰਦਾ ਹੋਰ, ਚਾਰ ਬੰਦਿਆਂ ਦੇ ਸੋਰੀ ਜਿਹੜੇ ਰੈਣਾ ਸਾਹਿਬ ਨੇ ਜਿਹੜੇ ਸਹਿ ਪ੍ਰਭਾਰੀ ਨੇ ਮਤਲਬ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਚਾਰਾਂ ਦੀ ਇੱਕ ਮੀਟਿੰਗ ਇੱਥੇ ਹੋਈ ਸੀ, ਦੋ ਦਿਨ ਲਗਾਤਾਰ ਮੀਟਿੰਗ ਹੋਈ,
ਉਹਦੇ ਵਿੱਚ ਇੱਕ ਟੀਮ ਤਿਆਰ ਹੋਈ ਹੈ ਤੇ ਜਿਹੜੀ ਟੀਮ ਉੱਥੇ ਭੇਜੀ ਗਈ ਹੈ। ਅਜੇ ਤੱਕ ਕਿਸੇ ਨੂੰ ਪਤਾ ਨਹੀਂ ਹੈ ਕਿ ਕੌਣ ਉਹਦੇ ਵਿੱਚ ਹੈ, ਕਿਹਨੂੰ ਕੱਢਿਆ ਗਿਆ, ਕਿਹਨੂੰ ਪਾਇਆ ਗਿਆ ਨਵੇਂ ਸਿਰੇ 'ਚ, ਇਹ ਅਜੇ ਤੱਕ ਕੋਈ ਜਾਣਕਾਰੀ ਉਹਦੇ 'ਚ ਬਾਹਰ ਨਹੀਂ ਆਈ ਹੈ, ਪਰ ਟੀਮ ਚਲੀ ਜਾ ਚੁੱਕੀ ਹੈ। ਹੁਣ जी ਦਿੱਕਤ ਇਹ ਹੈਗੀ ਹੈ ਕਿ ਕੀ ਇਹਦਾ ਇਸ 'ਚ ਤਾਲਮੇਲ ਹੈ ਕਿ ਨਹੀਂ ਹੈ, ਕਿਉਂਕਿ ਮੈਂ ਜਿੱਥੇ ਤੱਕ ਮੈਨੂੰ ਬੀਜੇਪੀ ਦੇ ਜਿਹੜੇ ਕਾਡਰ ਹੈਗਾ ਉਹਨਾਂ ਤੋਂ ਫੀਡਬੈਕ ਮਿਲੀ ਹੈ, ਉਹਨਾਂ 'ਚ ਇਹ ਫੀਲਿੰਗ ਬਹੁਤ ਜ਼ਿਆਦਾ ਹੈਗੀ ਹੈ ਕਿ ਸਾਨੂੰ ਇਗਨੋਰ ਕੀਤਾ ਜਾ ਰਿਹਾ ਹੈ, ਅਸੀਂ ਸਾਈਡਲਾਈਨਡ ਹੈ, ਸਾਨੂੰ ਪੁੱਛਿਆ ਹੀ ਨਹੀਂ ਜਾ ਰਿਹਾ ਕਿਸੇ ਜਿਹੜੇ ਵੀ ਥਾਵਾਂ ਤੇ, ਮਤਲਬ ਪ੍ਰਧਾਨ ਜੀ ਦਾ ਇਹ ਹੁੰਦਾ ਪ੍ਰੋਗਰਾਮ, ਸਾਨੂੰ ਕਾਲ ਤੱਕ ਨਹੀਂ ਕੀਤੀ ਜਾ ਰਹੀ। ਸੋ ਇਹ ਉਹਨਾਂ ਦੀ ਫੀਲਿੰਗ ਹੈਗੀ ਹੈ। ਹੁਣ ਉਹਦੇ 'ਚ ਮੈਂ ਜਦੋਂ ਜਾਖੜ ਸਾਹਿਬ ਹੋਰਾਂ ਦੀ ਜਿਹੜੀ ਟੀਮ ਹੈ ਉਹਨਾਂ ਨੂੰ ਪੁੱਛਿਆ ਵੀ ਯਾਰ ਇਹ ਕੀ ਹੋ ਰਿਹਾ, ਤਾਂ ਉਹਨਾਂ ਨੇ ਕਿਹਾ ਵੀ ਪ੍ਰਧਾਨ ਜੀ ਨੂੰ ਖੁਦ ਨੂੰ ਹੀ ਨਹੀਂ ਪਤਾ ਹਜੇ ਤੱਕ ਵੀ ਜਿਹੜੇ ਬੀਜੇਪੀ ਦੇ ਵਿੱਚ ਬੰਦੇ ਹੈਗੇ ਆ ਉਹ ਕਿਸ ਨੇਚਰ ਦੇ ਬੰਦੇ ਆ, ਉਹਨਾਂ ਦਾ ਕੱਦ ਕਾਠ ਕੀ ਹੈ, ਉਹ ਉਹਨਾਂ ਲਈ ਆ ਉਹ ਇੱਕ ਇਸ ਤਰ੍ਹਾਂ, ਇਸ ਕਰਕੇ ਇੱਕ ਇਹੋ ਜਿਹੀ ਟੀਮ ਦੀ ਤਲਾਸ਼ ਹੋ ਰਹੀ ਹੈ ਜਿਹੜੀ ਇੱਕ ਪੁਲ ਦਾ ਕੰਮ ਕਰੇ ਦੋਨਾਂ ਦੇ ਵਿੱਚ, ਯਾਨੀ ਪੁਰਾਣੇ ਤੇ ਨਵਿਆਂ ਦੇ ਵਿੱਚ ਇੱਕ ਪੁਲ ਦਾ ਕੰਮ ਕਰੇ। ਸੋ ਉਹ ਤਲਾਸ਼ ਅਜੇ ਜਾਰੀ ਹੈ, ਟੀਮ ਉੱਪਰ ਜਾ ਚੁੱਕੀ ਹੈ, ਤੇ ਹੁਣ ਕਦੋਂ ਉਹਦੀ ਅਪਰੂਵਲ ਕਦੋਂ ਹੋਏਗੀ ਇਹ ਬਸ ਇੱਕ ਦੇਖਣ ਵਾਲੀ ਗੱਲ ਹੈ। ਇਹਦੇ 'ਚ ਇੱਕ ਹੋਰ ਚੀਜ਼ ਕੱਲ ਜਿਹੜਾ ਜਿਹੜੀ ਸ਼ਬਦੀ ਜੰਗ ਸ਼ੁਰੂ ਹੋਈ 2 ਦਿਨ ਪਹਿਲਾਂ, ਜਦੋਂ ਜੀ ਅਬੋਹਰ ਦੇ ਵਿੱਚੋਂ ਪੂਰੇ ਦੇ ਪੂਰੇ ਕਾਂਗਰਸ ਦਾ ਢਾਂਚਾ ਹੀ ਉਖਾੜ ਕੇ ਲੈ ਗਏ। ਵੈਸੇ ਤਾਂ ਉਹਨਾਂ ਦਾ ਉਹ ਹੋਮ ਟਰਫ ਹੈ, ਉੱਥੇ ਖੇਡਣਾ ਉਹਨਾਂ ਨੂੰ ਆਉਂਦਾ ਹੈ ਤੇ ਉਹਨਾਂ ਨੂੰ ਪਤਾ ਹੈ ਕਿ ਕਿੱਥੇ ਕਿਹੜੀ ਬਾਲ ਨੂੰ ਕਿੱਦਾਂ ਕਿਹੜੇ ਪਾਸੇ ਨੂੰ ਸੁੱਟਣਾ ਹੈ। ਤੇ ਜਦੋਂ ਸੰਦੀਪ ਜਾਖੜ ਜਿਹੜੇ MLA ਨੇ ਉਹਨਾਂ ਨੂੰ ਸਿੱਧੀ ਚੁਣੌਤੀ, ਚੁਣੌਤੀ ਤਾਂ ਵੱਡੇ ਜਾਖੜ ਸਾਹਿਬ ਨੂੰ, ਸੁਨੀਲ ਜਾਖੜ ਸਾਹਿਬ ਨੂੰ ਹੀ, ਰਾਜਾ ਬੜਿੰਗ ਦੀ ਸੀਗੀ ਕਿ ਜੇ ਜ਼ੁਰਤ ਹੈ, ਜੇ ਦਮ ਪਰਖਣਾ ਹੈ ਤਾਂ ਦਵਾਓ ਅਸਤੀਫਾ। ਆਪਣੇ ਭਤੀਜੇ ਨੂੰ ਕਹੋ ਦੇਵੇ ਅਸਤੀਫਾ ਤੇ ਫੇਰ ਲੜੇ। ਮੈਨੂੰ ਲੱਗਦਾ ਵੜਿੰਗ ਸਾਹਿਬ ਇਹ ਭੁੱਲ ਗਏ ਵੀ ਹੁਣ ਸਰਕਾਰ ਕਾਂਗਰਸ ਦੀ ਨਹੀਂ, ਐਤਕੀ ਜੇਕਰ ਅਸਤੀਫਾ ਦੇ ਕੇ ਲੜਨਾ ਵੀ ਪਿਆ ਕਿਸੇ ਨੂੰ ਵੀ ਕੱਖ ਨਹੀਂ ਮਿਲਣਾ। ਪਰ ਮੈਂ ਤੁਹਾਡੇ ਤੋਂ ਦਿਲਚਸਪੀ ਪੁੱਛਣਾ ਚਾਹੁੰਦਾ ਹੈ, ਜਿਹੜੀ ਤੁਸੀਂ ਜ਼ਿਕਰ ਕਰ ਰਹੇ ਸੀ ਵੀ ਰਾਜਾ ਵੜਿੰਗ ਕਹਿ ਰਹੇ ਨੇ ਕਿ ਮੈਂ ਲੜੂ, ਮੈਂ, ਇਹਦਾ ਮਤਲਬ ਉਹ ਉੱਥੋਂ ਪਹਿਲੀ ਜਗ੍ਹਾ ਤੋਂ ਗਿੱਦੜਬਾਹੇ ਤੋਂ ਅਸਤੀਫਾ ਦੇਣ ਲਈ ਮੰਨ ਗਏ ਆ। ਜੇ ਹੁਣ ਜਾਖੜ ਅੱਜ ਪ੍ਰੈਸ ਕਾਨਫਰੰਸ ਕਰਨ ਸੰਦੀਪ ਪੁੱਛਣ ਵੀ ਤੁਸੀਂ ਦਿਓ ਅਸਤੀਫਾ, ਤੁਸੀਂ ਕਿਹਾ ਲੜਨਾ ਹੈ, ਮੈਂ, ਤੁਸੀਂ ਅਸਤੀਫਾ ਦਿੰਦੇ ਹੋ ਤੇ 15 ਮਿੰਟਾਂ 'ਚ ਮੇਰਾ ਚੱਕੋ ਅਸਤੀਫਾ, ਤੁਸੀਂ ਸਪੀਕਰ ਨੂੰ ਭੇਜੋ ਮਗਰ ਇਹ ਮੈਂ ਭੇਜਦਾ, ਫਿਰ ਤਾਂ ਸਵਾਦ ਆ ਵੜਿੰਗ ਸਾਹਿਬ ਤੇ ਇਹ ਦੋਨੇ ਉੱਥੋਂ ਲੜਨ ਅਬੋਹਰੋਂ, ਤੇ ਗਿੱਦੜ ਬਾਵਾ ਵੀ ਖਾਲੀ ਹੋਵੇ, ਹੋ ਸਕਦਾ ਮਨਪ੍ਰੀਤ ਬਾਦਲ ਵੀ ਆਪਣੇ ਪੁਰਾਣੇ ਚਾਅ ਪੂਰੇ ਕਰ ਲੈਣ, ਕੀ ਕਹਿੰਦੇ ਹੋ? ਬਿਲਕੁਲ, ਬੜੀ ਇੰਟਰਸਟਿੰਗ ਕੱਲ ਇਹ ਚੀਜ਼ ਬਣ ਗਈ ਜਦ ਜਾਖੜ ਸਾਹਿਬ ਨੇ ਉੱਥੇ ਅਬੋਹਰ ਦੀ ਸਾਰੀ ਨਗਰ ਨਿਗਮ ਲੈ ਗਏ। ਉਸ ਤੋਂ ਬਾਅਦ ਜਿਹੜਾ ਇਹ ਇੱਕ ਤਰ੍ਹਾਂ ਦੀ ਧਮਕੀ ਜਾਂ ਚੇਤਾਵਨੀ ਜਾਂ ਕੁਝ ਵੀ ਕਹਿ ਲਓ, ਇਹ ਜਿਹੜੀ ਦਿੱਤੀ ਹੈ ਰਾਜਾ ਵੜਿੰਗ ਨੇ ਉਹ ਬੜੀ ਇੰਟਰਸਟਿੰਗ ਸੀ। ਉਹਨਾਂ ਨੇ ਕਿਹਾ ਨੀ ਜਾਖੜ ਹੋਣਾ ਨੂੰ ਕਿ ਤੁਸੀਂ ਸਾਰੇ ਤਾਂ ਲੈ ਗਏ ਤੇ ਆਪਣੇ ਭਤੀਜੇ ਨੂੰ ਕਿਉਂ ਛੱਡ ਗਏ, ਉਹਨਾਂ ਨੂੰ ਵੀ ਨਾਲ ਹੀ ਲੈ ਜਾਂਦੇ। ਦੂਜਾ ਉਹਨਾਂ ਨੇ ਕਿਹਾ ਕਿ ਜੇ ਉਹਦੇ 'ਚ ਹੈ ਦਮ ਤੁਹਾਡੇ 'ਚ ਤਾਂ ਤੁਸੀਂ ਉਹ ਤੋਂ ਅਸਤੀਫਾ ਦਵਾਓ, ਮੈਂ ਲੜੂੰਗਾ। ਤੁਸੀਂ ਕਹਿ ਰਹੇ ਹੋ ਨਾ ਕਿ ਕਾਂਗਰਸ ਜਿਹੜੀ ਹੈਗੀ ਹੈ ਉਹ ਸ਼ਰਿੰਕ ਹੋ ਗਈ ਹੈ, ਇੱਕ ਡੁੱਬਦਾ ਜਹਾਜ਼ ਹੈ, ਕੋਈ ਡੁੱਬਦਾ ਜਹਾਜ਼ ਨਹੀਂ ਹੈ, ਮੈਂ ਲੜੂੰਗਾ ਉੱਥੇ। ਹੁਣ ਮੈਨੂੰ ਕਈ ਵਾਰ ਸਮਝ ਨਹੀਂ ਆਉਂਦੀ ਵੀ ਇਸ ਤਰ੍ਹਾਂ ਦੀ ਜਿਹੜੀਆਂ ਮਤਲਬ ਚੇਤਾਵਨੀਆਂ ਹੁੰਦੀਆਂ ਨੇ ਉਹ ਪ੍ਰਧਾਨ ਕਿਸ ਰੂਪ 'ਚ ਦਿੰਦੇ ਆ। ਜੇ ਤਾਂ ਇਹ ਗੱਲ ਸੀਗੀ ਵੀ ਨਹੀਂ ਜੀ ਹਜੇ ਕਾਂਗਰਸ ਦਾ ਕਾਡਰ ਅਬੋਹਰ ਦੇ ਵਿੱਚ ਬਰਕਰਾਰ ਹੈ, ਠੀਕ ਹੈ ਜਿਹੜੇ ਤੁਹਾਡੇ ਬੰਦੇ ਸੀ ਉਹ ਚਲੇ ਗਏ ਆ, ਲੇਕਿਨ ਕਾਂਗਰਸ ਪਾਰਟੀ ਦੇ ਬੰਦੇ ਅੱਜ ਵੀ ਉੱਥੇ ਹੀ ਖੜੇ ਆ, ਤਾਂ ਉਹ ਇਹ ਕਹਿੰਦੇ ਵੀ ਤੁਸੀਂ ਆਪਣੇ ਭਤੀਜੇ ਤੋਂ ਅਸਤੀਫਾ ਦਵਾਓ, ਮੈਂ ਆਪਣੇ ਕਾਡਰ 'ਚੋਂ ਕੋਈ ਬੰਦਾ ਉੱਥੇ ਖੜਾ ਕਰਕੇ ਉਹਨੂੰ ਜਿਤਵਾ ਕੇ ਲੈ ਕੇ ਆਊਂਗਾ। ਇਹ ਤਾਂ ਹੁੰਦੀ ਹੈ ਚੁਣੌਤੀ, ਕਹਿ ਰਿਹਾ ਕਿ ਮੈਂ ਜਾਊਂਗਾ ਦਾ ਮਤਲਬ ਹੈ ਕਿ ਤੁਸੀਂ ਗਿੱਦੜਵਾ ਤੋਂ ਅਸਤੀਫਾ ਦਿਓ ਕਿ ਫਿਰ ਬਿਨਾਂ ਉਸ ਤੋਂ ਤਾਂ ਜਾ ਨਹੀਂ ਸਕਦੇ ਉੱਥੇ। ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹ ਮੈਨੂੰ ਲੱਗਦਾ ਕਿ ਕਈ ਵਾਰੀ ਜਿਵੇਂ ਸਿਰਫ ਨਾ ਗੱਲਾਂ ਗੱਲਾਂ ਦੀ ਲੜਾਈ ਜਿਹੜੀ ਹੁੰਦੀ ਹੈ, ਸ਼ਾਬਦਿਕ ਵਾਰ, ਜੇ ਹਿੰਦੀ ਤਾਂ ਅੜੇ ਇੱਕ ਸ਼ਬਦ ਹੈਗਾ ਸ਼ਾਬਦਿਕ ਵਾਰ, ਮੈਨੂੰ ਲੱਗਦਾ ਸ਼ਾਬਦਿਕ ਵਾਰ ਹੀ ਚੱਲ ਰਹੇ ਨੇ, ਕਰਨਾ ਕਿਸੇ ਨੇ ਨਹੀਂ ਹੈ। ਹੁਣ ਇੱਕ ਸੈਂਟੈਂਸ ਉਹਨਾਂ ਨੇ ਹੋਰ ਬੜਾ ਅੱਛਾ ਕਿਹਾ, ਉਹਨਾਂ ਨੇ ਕਿਹਾ ਮੈਂ ਜਦ ਮਰਜ਼ੀ ਚਾਹਾਂ ਸੰਦੀਪ ਜਾਖੜ ਨੂੰ ਪਾਰਟੀ 'ਚੋਂ ਕੱਢਦਾ, ਇਹ ਵੀ ਉਹਨਾਂ ਦਾ ਇੱਕ ਸ਼ਬਦ ਸੀ। ਤਾਂ ਉਹਨਾਂ ਨੇ ਪਲਟਵਾਰ ਵੀ ਕੀਤਾ ਸੰਦੀਪ ਜਾਖੜ ਹੋਰਾਂ ਨੇ, ਉਹਨਾਂ ਨੇ ਵੀ ਕਿਹਾ ਵੀ ਜੇ ਹਿੰਮਤ ਹੈ ਤਾਂ ਕੱਢ ਦੇ, ਮੈਂ ਤਾਂ ਇੱਥੋਂ ਦੇ ਲੋਕਾਂ ਨਾਲ ਜੁੜਿਆ ਹੋਇਆ, ਲੋਕਾਂ ਦਾ ਹੀ ਕੰਮ। ਇੰਦਰਪ੍ਰੀਤ ਜੀ ਉਹ ਤਾਂ ਕਹਿੰਦੇ ਹੋਣੇ ਆ ਵੀ ਕਿਸ ਦਿਨ ਰਾਜਾ ਵੜਿੰਗ ਜੀ ਤੁਹਾਡੇ ਬ੍ਰੇਨ 'ਚ ਇਸ ਤਰ੍ਹਾਂ ਦਾ ਆਈਡੀਆ ਇੰਨਾ ਭਾਰੂ ਹੋ ਜੇ ਵੀ ਤੁਸੀਂ ਵਨ ਲਾਈਨਰ ਮੈਨੂੰ ਕੱਢਣ ਦਾ ਨੋਟਿਸ ਦਿਓ, ਮੈਂ ਤਾਂ ਸੌਖਾ ਹੋ ਜਾਊਂ, ਮੈਂ ਤਾਂ ਬੀਜੇਪੀ 'ਚ ਕਿਸੇ ਵੀ ਪਾਰਟੀ 'ਚ ਜਾ ਸਕਦਾ ਹੈ, ਜਦੋਂ ਮੈਨੂੰ ਕੱਢ ਹੀ ਦਿਓਗੇ ਤੇ ਮੇਰੇ ਤੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਕਾਨੂੰਨ ਲਾਗੂ ਨਹੀਂ ਹੁੰਦਾ, ਜਿਹੜਾ ਇੱਕ ਪਾਰਟੀ ਤੋਂ ਦੂਜੀ ਪਾਰਟੀ ਦੇ ਵਿੱਚ ਜਾਣ ਵਾਲਾ ਮਾਮਲਾ ਹੈ। ਹਾਂਜੀ ਹਾਂਜੀ ਇਹੀ ਹੈ ਕਿ ਅਗਰ ਤੁਸੀਂ ਕਿਸੇ ਵਿਧਾਇਕ ਨੂੰ ਕੱਢਦੇ ਹੋ ਤਾਂ ਫਿਰ ਉਹ ਆਜ਼ਾਦ ਹੋ ਜਾਂਦਾ ਹੈ, ਮਤਲਬ ਆਜ਼ਾਦ ਵਿਧਾਇਕ ਦੇ ਤੌਰ ਤੇ ਵਿਚਰਦਾ ਹੈ,
फिर वो किसी भी पार्टी को समर्थन दे सकता है, किसी भी पार्टी जा सकता है। पर अगर वह खुद इस्तीफा दिता तो फिर और खुद इस्तीफा दे के किसी होर पार्टी शामिल होंगे तो फिर वो सदस्यता जी है वो चली जाती है, उन्हें नवे सिरे तो मतलब इलेक्शन उत्थे लड़ना पेगा। सो यह शाब्दिक वार जी चल रही है पुराने कांग्रेस के प्रधान ते नवे कांग्रेस के प्रधान। असगर साहब पार्टियां का भी बाबा आदम नराला ही है। सो इधर तो तुहाडी टिप्पणी तो बनती है कि पार्टियां फसियां फसियां फील कर दी। जिथे तक सब तो पहले जी खबर आप डिस्कस की है कि बीजेपी के नवे प्रधान अपनी कार्यकारिणी यानी अपनी टीम बनाने के वास्ते दीवा बाल के तैयारी कर रहे हैं और काफ़ी मशक्कत तो बाद उन्होंने एक लिस्ट भेज भी दी है, इदा की खबर बाहर निकल के आई है। पर इस लिस्ट को बनाते टाइम उन्होंने दिमाग की गल्लां होनगियां, कारण कि उन्होंने पुराने साथी कांग्रेस वाले वो जिहड़े पूर्व मंत्री भी है वड्डे लीडर भी है उन्होंने कितना एडजस्ट करिए। दूजा अश्विनी शर्मा उन्होंने जिहड़ी टीम सी जिदे करके यह गल तुरी है कि अश्विनी और शर्मा की एक अपनी कोर टीम थी, यह गल निकल के आई है कि तकरीबन उस टीम के जेडे उन्होंने खासम खास से उन्होंने छुट्टी लगभग तय वे। नवी टीम के पूर्व कांग्रेसी मंत्रियों पाया जाएगा कि नहीं पाया जाएगा ये उत्ते फिलहाल गल निकल के तो नहीं आई, पर जब तुम उन्होंने कांग्रेसियों गल करते हो तो शायद जिदा होंगे कि भाई घर के कोई नवी नूह आई है उन्होंने घर का सिस्टम खास करके इंटर कास्ट मैरिज के वो समझना होंदा है कि भी चलता कितना है। हजे जिहड़े वो कांग्रेसी सीगे वो बीजेपी के सिस्टम नूं ही नहीं समझ पाए, वो कहिंदे ने सानू तो बड़ा औखा होंदा मंडल प्रधान पन्ना प्रमुख बहुत सारे शब्द इदा दे हैगे है वो जिहड़े कांग्रेसियों की जबान ते हजे तक भी नहीं चढ़े। और उत्ते जिहड़ी हुण जखड़ साहब नूं घर दी चाबियां बीजेपी ने सूबे की देती हैं उन्हां वास्ते बड़ा मुश्किल हैगा कि अपनी टीम नूं अगे लैके कितना जाइए। चलो उम्मीद है कि इस महीने के आखिर तक एक नवी टीम तैयार होएगी, जिहड़े मोर्चे हैगे ने भाजपा के सूबे लैवल दे उहदे भी प्रधान चेंज होने की संभावना चल रही है, देखो किस तरीके की टीम आती है। और बाकी गल राजा वड़िंग उन्हां दी उस धमकी की करो, राजा वड़िंग उन्होंने पहली बार नहीं दिती इदां दी धमकी, खास करके संदीप जाखड़ नूं ते घट तो घट तीन बार ट्विटर ते ते आमणे सामने नहीं होए लेकिन यह धमकी दे चुके ने कि तुसीं पेंट थले निकर पाई है तुहाडे झंडा दूजा हैगा, वह सारी गल्लां दा कोई निष्कर्ष निकलिया। राजा वड़िंग उन्होंने यह धमकी राणी परनीत कौर उन्होंने भी दी थी और कहा कि मैं तुहानू पार्टी तो कढ़ा दूंगा, अज तक कढ़ा पाए, हुण संदीप जाखड़ उन्होंने कढ़ाने की उन्होंने रिजाइन देने की अपील करते हैं, क्यों नहीं कहते बतौर पीपीसीसी प्रधान भी जा आपां कढ़ता, कढ़न दे विच मुसीबत की है सारी पोलिटिकल पार्टियां दे विच है, कढ़ो कढ़ाई की गल एवं तुरदी रहती है बयानबाजी तक ही सीमित रहती है क्योंकि सारी पोलिटिकल पार्टियां नूं पता है कि जे एम एल ए या एम पी नूं कढ़ दईए तो फिर उन्होंने खाते च नहीं बोलता, वो किसी होर खाते च बोलना शुरू हो जाएंगे। आम आदमी पार्टी ने तो 2014 तो लैके 2019 दे विच 5 साल लंघाते जब उन्होंने 2-3 एमपीआं दे खिलाफ कोई एक्शन नहीं लिता सीगा बचाए कि उन्होंने सिर्फ डिसक्वालीफाई करन दी बजाय उन्होंने सस्पेंड करके रखा सीगा। चलो ऐसे यह खेड अगे वध रहा है, हुण चाहीदा है वे कि संदीप जाखड़ होर ट्विटर ते एक ट्वीट छड्डन कि राजा वड़िंग जी मैं तुहाडी चुनौती नूं स्वीकार करना, तुसी रिजाइन दो 15 मिनट बाद मैं भी रिजाइन दे दूंगा ते आओ लड़िए। हुण इस चुनौती तो बाद राजा वड़िंग उन्हां मंजी थले जांदे आ मंजी ते चढ़ के कोई भंगड़ा पाउंदे आ इह वी गल देखण जोगा होई। ਤੁਸੀਂ ਰਾਜਾ ਵੜਿੰਗ ਸਾਹਿਬ ਨੂੰ ਕਦੇ ਮੰਜੀ ਦੇ ਉੱਤੇ ਕਦੇ ਥੱਲੇ ਕਰੀ ਜਾਂਦੇ ਉਹਨਾਂ ਤੁਹਾਡੇ ਨਾਲ ਲੜ ਪੈਣਾ ਜੇ ਮੈਂ ਤੁਹਾਨੂੰ ਦੱਸਾਂ। ਵੈਸੇ ਬੰਦੇ ਬੜੇ ਪਿਆਰੇ ਜੇ, ਬਹੁਤ ਦਿਲ ਦੇ ਬੜੇ ਸਾਫ਼ ਨੇ, ਪਰ ਮੁਸ਼ਕਿਲ ਹੈ ਕਿ ਸਿਆਸਤ ਹੁਣ ਬਹੁਤ ਵਿੰਗਵਲੇ ਮੈਂ ਨਾਲ ਚੱਲਦੀ ਆ। ਚਲੋ ਆਪਾਂ ਅੱਗੇ ਚੱਲਦੇ ਹਾਂ। ਇੰਦਰਪ੍ਰੀਤ ਜੀ ਮੈਨੂੰ ਇਸ ਮਾਮਲੇ ਨੂੰ ਲੈਂਦਿਆਂ ਤਕਲੀਫ਼ ਹੁੰਦੀ ਆ ਕਿਉਂਕਿ ਸੈਂਟੀਮੈਂਟਸ ਦਾ ਮਾਮਲਾ, ਗਵਰਨਮੈਂਟਸ ਨੇ ਇਹਦੇ ਉੱਤੇ ਸਿਆਸਤ ਹੀ ਕੀਤੀ, ਵੱਖ ਵੱਖ ਸਰਕਾਰਾਂ ਨੇ ਇਹਨੂੰ ਪੂਰਾ ਫੁੱਟਬਾਲ ਵਾਂਗ ਹੀ ਖੇਡਿਆ। ਮੈਨੂੰ ਜ਼ਰੂਰ ਸਮਝਾਓ ਕਿ ਬਰਗਾੜੀ ਦਾ ਮਾਮਲਾ ਜਿਹੜਾ ਬੇਅਦਬੀਆਂ ਦਾ ਮਾਮਲਾ ਹੈ ਇਹਦੇ ਵਿੱਚ ਹੁਣ ਤੱਕ ਕਿੰਨੇ ਜਾਂਚ ਕਿੰਨੀਆਂ ਐਸ ਆਈ ਟੀਜ਼ ਨੇ ਔਰ ਜਿਹੜੇ ਕਮਿਸ਼ਨ ਬਣੇ ਸੀਗੇ ਹੁਣ ਤੱਕ ਅਜੇ ਤੱਕ ਵੀ ਟ੍ਰਾਇਲ ਢੰਗ ਨਾਲ ਨਹੀਂ ਸ਼ੁਰੂ ਹੋ ਸਕੇ। ਨੌ ਨਿਹਾਲ ਸਿੰਘ ਜਿਹੜੇ ਏ ਡੀ ਜੀ ਪੀ ਨੇ ਉਹਨਾਂ ਦੀ ਅਗਵਾਈ ਵਾਲੀ ਹੈ ਐਸ ਆਈ ਟੀ, ਉਹਦੀ ਰਿਪੋਰਟ 'ਚ ਕਿਉਂ ਦੇਰੀ ਹੋ ਰਹੀ ਹੈ? ਕੋਈ ਚੋਣ ਉਡੀਕੀ ਜਾ ਰਹੀ ਹੈ ਕੀ? ਕੀ ਇਸ ਮਾਮਲੇ ਦੇ ਵਿੱਚ ਲੋਕ ਭਾਵਨਾਵਾਂ ਦੀ ਕੋਈ ਕਦਰ ਨਹੀਂ ਹੈ? ਅਸੀਂ ਇਹਨੂੰ ਆਪਣੀ ਵਾਰਾ ਖਾਂਦੀ ਸਮੇਂ ਚੋਣ ਨਾਲ ਹੀ ਜੋੜਨਾ? ਕਦੋਂ ਪੇਸ਼ ਕਰਨੀਆਂ ਚੀਜ਼ਾਂ? ਕਦੋਂ ਇਹਨਾਂ ਦੇ ਉੱਤੇ ਟ੍ਰਾਇਲ ਮੁੱਕਣਗੇ? ਕਦੋਂ ਗਵਾਹੀਆਂ ਸਾਰਾ ਕੁਛ ਹੋ ਕੇ ਆਖਿਰ ਕੋਈ ਫੈਸਲੇ ਆਉਣਗੇ ਵੀ ਕਿ ਨਹੀਂ? ਕਾਨੂੰਨ ਵੀ ਇਹਦੇ ਵਿੱਚ ਕੋਈ ਬਹੁਤ ਜ਼ਿਆਦਾ ਸਖ਼ਤ, ਮੈਨੂੰ ਦੱਸੋ ਜ਼ਰਾ, ਜਦੋਂ ਕੱਲ੍ਹ ਪਾਰਲੀਮੈਂਟ 'ਚ ਕਾਨੂੰਨ ਬਣਨ ਦੀ ਗੱਲ ਆ ਰਹੀ ਸੀ ਕੋਈ ਬੇਅਦਬੀ ਦਾ ਵੀ ਜ਼ਿਕਰ ਹੋਇਆ,
ਧਿਆਨ ਸਿੰਘ ਮੰਡ ਕਹਿੰਦੇ ਸਾਨੂੰ ਫਿਰ ਮੋਰਚਾ ਲਾਉਣਾ ਪੈਣਾ। ਹੁਣ ਪਹਿਲਾ ਮੋਰਚਾ ਕਿਉਂ ਤੁਸੀਂ ਉਠਾਇਆ, ਕਿਉਂ ਛੱਡਿਆ? ਜਦੋਂ ਲੋਕਾਂ ਦਾ ਭਾਰੀ ਸਮਰਥਨ ਸੀ, ਸਰਕਾਰ ਦਬਾਅ ਥੱਲੇ ਸੀ, ਤੁਸੀਂ ਬਿਨਾਂ ਸੋਚੇ ਸਮਝੇ ਉੱਠ ਕੇ ਆ ਗਏ। ਅੱਜ ਤੱਕ ਰੌਲੇ ਪੈਂਦੇ ਆ ਤੁਹਾਡੇ ਔਰ ਦਾਦੂ ਵਾਲ ਦੇ, ਸਾਨੂੰ ਨਹੀਂ ਪਤਾ ਜੋ ਰੌਲੇ ਨੇ, ਅਸੀਂ ਉਹਨਾਂ ਦਾ ਜ਼ਿਕਰ ਕਰ ਰਹੇ ਹਾਂ। ਸੋ ਮੈਂ ਚਾਹੂੰਗਾ ਕਿ ਇਹਦੇ ਉੱਤੇ ਤੁਸੀਂ ਜ਼ਰੂਰ ਟਿੱਪਣੀ ਦਿਓ, ਤੁਸੀਂ ਰਿਪੋਰਟ ਕਰਦੇ ਰਹੇ ਹੋ ਗਾਇਬ ਗਾਇਬ। ਰੰਧਾਵਾ ਸਾਹਿਬ ਤੁਸੀਂ ਬਿਲਕੁਲ ਠੀਕ ਕਿਹਾ। ਦੇਖੋ ਅਸੀਂ ਕਈ SIIT ਬਣਾ ਲਈਆਂ, ਕਈ ਕਮਿਸ਼ਨ ਬਣਾ ਲਏ ਇਹਦੇ ਉੱਤੇ, ਹਜੇ ਤਾਂ ਅੱਜ ਪੂਰੇ 8 ਸਾਲ ਹੋ ਗਿਆ। ਅਗਸਤ ਦੇ ਵਿੱਚ ਬੈਠੇ ਹਾਂ ਅਸੀਂ 23, ਔਰ 15 ਜੁਲਾਈ ਜਿਹੜੀ ਜੁਲਾਈ 15 ਸੀਗੀ ਉਹਦੇ ਵਿੱਚ ਇਹ ਵਾਕਿਆ ਹੁੰਦਾ, ਅੱਜ 23 ਅਗਸਤ ਆ ਗਿਆ। ਹੁਣ ਤੁਸੀਂ ਦੇਖੋ 8 ਸਾਲ ਦੇ ਵਿੱਚ ਅਸੀਂ ਕਿੰਨਾ ਕੁ ਅੱਗੇ ਵਧਿਆ। ਮੈਨੂੰ ਲੱਗਦਾ ਕਿ 1 ਕਦਮ ਅੱਗੇ ਵਧਿਆ, 2 ਪਿੱਛੇ ਖਿੱਚ ਲੈਂਦੇ ਹਾਂ, 1 ਅੱਗੇ ਵਧਿਆ 2 ਪਿੱਛੇ ਖਿੱਚ ਲੈਂਦੇ ਹਾਂ, ਇਹੀ ਚੱਲੀ ਜਾ ਰਿਹਾ। ਔਰ ਮੈਨੂੰ ਇਹ ਕਹਿਣ 'ਚ ਕੋਈ ਸੰਕੋਚ ਨਹੀਂ ਕਿ ਇਹ ਹੁਣ ਟੋਟਲ ਪੋਲੀਟੀਕਲ ਮਾਮਲਾ ਗੱਲ ਹੈ, ਜਿੱਥੇ ਅਸੀਂ ਧਾਰਮਿਕ ਮਾਮਲਿਆਂ ਦੇ ਤੌਰ ਤੇ ਇਹਨੂੰ ਦੇਖ ਰਹੇ ਸੀ ਔਰ ਕਹਿ ਰਹੇ ਸੀਗੇ ਕਿ ਇਹ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਮਾਮਲਾ ਹੈ ਔਰ ਇਸ ਤੇ ਜਲਦ ਤੋਂ ਜਲਦ ਮਤਲਬ ਕੋਈ ਨਾ ਕੋਈ ਇਨਸਾਫ਼ ਹੋਣਾ ਚਾਹੀਦਾ। ਪਰ ਮੈਨੂੰ ਇਹ ਲੱਗ ਰਿਹਾ ਕਿ ਜਿਵੇਂ ਪੋਲੀਟੀਕਲ ਪਾਰਟੀਆਂ ਨੇ ਇਹਨੂੰ ਆਪਣੀ ਪੋਲਿਟਿਕਸ ਲਈ ਵਰਤਣਾ ਸ਼ੁਰੂ ਕਰਤਾ ਹੈ, ਜਿਸ ਤਰ੍ਹਾਂ ਪਹਿਲਾਂ 84 ਦੀ ਆਪਾਂ ਵੀ ਗੱਲ ਕਰਦੇ ਸੀ, ਉਹ ਵੀ ਟੋਟਲ ਪੋਲਿਟਿਕਸ ਦੇ ਉੱਤੇ ਹੋ ਗਿਆ, ਇਹ ਵੀ ਉਸੇ ਤਰ੍ਹਾਂ ਹੀ ਹੋ ਗਿਆ। ਸੋ ਜਦੋਂ ਗੱਲ ਅਕਾਲੀ ਦਲ ਕਾਂਗਰਸ ਦੇ ਖਿਲਾਫ 84 ਦੀ ਕਰਦਾ ਸੀ ਤਾਂ ਕਾਂਗਰਸ ਤੁਰੰਤ ਹੀ ਬੇਦਬੀ ਵਾਲਾ ਮਾਮਲਾ ਲੈ ਆਉਂਦੀ ਸੀ ਵੀ ਤੁਹਾਡੇ ਰਾਜ 'ਚ ਇਹ ਹੋਈ ਹੈ, ਤਾਂ ਅਕਾਲੀ ਦਲ ਨੂੰ ਡਿਫੈਂਸਿਵ ਹੋਣਾ ਪੈਂਦਾ ਸੀ। ਸੋ ਉਹ ਜਿਹੜੀ ਉਹ ਸਾਰੀਆਂ ਪਾਰਟੀਆਂ ਨੂੰ ਬੜੇ ਸੂਟ ਕਰ ਰਹੀਆਂ ਨੇ, ਇਸੇ ਕਰਕੇ ਇਸ ਤੋਂ ਅੱਗੇ ਵਧਿਆ ਹੀ ਨਹੀਂ ਜਾ ਰਿਹਾ। ਹੁਣ ਦੁਬਾਰਾ ਫਿਰ ਇਸ ਦੇ ਉੱਤੇ ਗੱਲ ਹੋ ਗਈ ਹੈ ਕਿ ਅਸੀਂ ਮੋਰਚਾ ਲਾਵਾਂਗੇ, ਜਿਹੜੀ ਤੁਸੀਂ ਪਹਿਲੇ ਵਾਲੇ ਮੋਰਚੇ ਦੀ ਗੱਲ ਕੀਤੀ ਹੈ। ਦੇਖੋ ਧਿਆਨ ਸਿੰਘ ਮੰਡ ਹੋਰਾਂ ਦਾ ਜਾਂ ਦਾਦੂ ਵਾਲਾ ਹੋਰਾਂ ਦਾ ਜਦੋਂ ਪਹਿਲਾ ਮੋਰਚਾ ਲੱਗਿਆ ਹੋਇਆ ਸੀ ਉਹਦੇ 'ਚ ਉੱਠਣਾ ਜੈ ਸੀ, ਮੈਂ ਇਹਨੂੰ ਇਸ ਤਰ੍ਹਾਂ ਨਹੀਂ ਲੈਂਦਾ, ਮੈਂ ਇਸ ਤਰ੍ਹਾਂ ਵੀ ਲੈਂਦਾ ਵੀ ਚਲੋ ਜਿਹੜੀ ਨਵੀਂ ਸਰਕਾਰ ਆਈ ਸੀ ਤੁਸੀਂ ਉਹਨੂੰ ਇੱਕ ਮੌਕਾ ਦੇ ਰਹੇ ਸੀ ਵੀ ਠੀਕ ਹੈ ਅਸੀਂ ਤੁਹਾਨੂੰ ਮੌਕਾ ਦਿੱਤਾ ਤੁਸੀਂ ਕਰਕੇ ਦਿਖਾਓ, ਪਰ ਉਹ ਬਿਲਕੁਲ ਹੀ ਫੇਲ ਹੋ ਗਿਆ। ਉਹਨਾਂ ਨੇ ਵੀ ਇਸ ਤੇ ਇਹਦੀ ਕੋਈ ਪੂਣੀ ਤੱਕ ਨਹੀਂ ਕੀਤੀ। ਸੋ ਹੁਣ ਵਾਰ ਵਾਰ ਜਿਹੜੇ ਇਹ ਆਪਣੇ ਸਪੀਕਰ ਸਾਹਿਬ ਵੀ ਹੈ ਉਹ ਵੀ ਕਹਿੰਦੇ ਸੀਗੇ ਕਿ ਹਰ ਹਾਲ 'ਚ ਇਨਸਾਫ਼ ਹੋਏਗਾ, ਹੁਣ ਕਿੱਥੇ ਗਈਆਂ ਉਹ ਗੱਲਾਂ? ਬਹੁਤ ਵੱਡੀਆਂ ਵੱਡੀਆਂ ਗੱਲਾਂ ਉਹਨਾਂ ਨੇ ਕੀਤੀਆਂ ਸਪੀਕਰ ਸਾਹਿਬ ਨੇ, ਕੋਈ ਕਿਸੇ ਦੇ ਉੱਤੇ ਅੱਜ ਤੱਕ ਕੁਛ ਨਹੀਂ ਹੋਇਆ, ਸਭ ਮੌਜਾਂ ਮਾਣ ਰਿਹਾ, ਇਹ ਉੱਥੇ ਦਾ ਉੱਥੇ ਹੀ ਹੈ। ਹੁਣ ਕੱਲ੍ਹ ਇਹਦੇ 'ਤੇ ਪਾਰਲੀਮੈਂਟ ਦੇ ਵਿੱਚ ਮਤਲਬ ਕੱਲ੍ਹ ਨਵੇਂ ਕਾਨੂੰਨ ਬਣ ਰਹੇ ਸੀਗੇ, ਆਪਾਂ ਇਸ ਤੋਂ ਬਾਅਦ ਗੱਲ ਕਰਨੀ ਹੈ ਉਹਦੇ 'ਤੇ, ਚਲੋ ਕਰਾਂਗੇ। ਮੈਂ ਜਸਟ ਇੱਕ ਚੀਜ਼ ਉਸ 'ਤੇ ਕਰਨੀ ਹਾਂ, ਬਹੁਤ ਕੀਤੇ ਉੱਤੇ ਗਿਆ ਵੀ ਆਹ ਵੀ ਅਸੀਂ ਨਵਾਂ ਪਤਾ, ਆਹ ਵੀ ਅਸੀਂ ਨਵਾਂ ਪਤਾ, ਇਸ ਤਰ੍ਹਾਂ ਦੀਆਂ ਬੜੀਆਂ ਗੱਲਾਂ ਕੀਤੀਆਂ। ਪਰ ਮੈਨੂੰ ਨਹੀਂ ਪਤਾ ਕਿ ਜਿਹੜੀ ਇਹ ਧਾਰਮਿਕ ਭਾਵਨਾਵਾਂ ਇਸ ਤਰ੍ਹਾਂ ਦਾ ਖਿਲਵਾੜ ਹੁੰਦਾ ਹੈ ਉਸਦੇ ਉੱਤੇ ਕੀ ਕੀਤਾ, ਕਿਉਂਕਿ ਪੰਜਾਬ ਸਰਕਾਰ ਨੇ ਮੈਨੂੰ ਲੱਗਦਾ ਕਿ 5-6 ਸਾਲ ਹੋ ਗਏ ਹੈ ਇਹ ਕਾਨੂੰਨ ਪਾਸ ਕਰਕੇ ਭੇਜਿਆ ਸੀਗਾ ਵੀ ਇਹ ਜੇ ਲੋਕਾਂ ਨੂੰ ਮੌਤ ਦੀ ਸਜ਼ਾ ਹੋਏਗੀ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੇ ਆ। ਗਵਰਨਮੈਂਟ ਆਫ ਇੰਡੀਆ ਨੇ ਇਹ ਕਹਿ ਕੇ ਵਾਪਿਸ ਕਰਤਾ ਵੀ ਕਿਸੇ ਇੱਕ ਧਰਮ ਨੂੰ ਨਹੀਂ ਰੱਖਿਆ ਜਾ ਸਕਦਾ, ਤੁਸੀਂ ਬਾਕੀ ਧਰਮਾਂ ਨੂੰ ਵੀ ਸ਼ਾਮਿਲ ਕਰੋ। ਤਾਂ ਉਹਨਾਂ ਨੇ ਫਿਰ ਕੈਪਟਨ ਸਾਹਿਬ ਦੇ ਟਾਈਮ 'ਚ ਚਲਾ ਗਿਆ ਕਾਨੂੰਨ ਸੰਸ਼ੋਧਿਤ ਹੋ ਕੇ, ਫਿਰ ਕਿਹਾ ਗਿਆ ਕਿ ਉਹਦੇ 'ਚ ਗੀਤਾ ਵੀ ਹੋਏਗੀ, ਬਾਈਬਲ ਵੀ ਹੋਏਗਾ, ਕੁਰਾਨ ਵੀ ਹੋਏਗਾ, ਸਾਰੇ ਹੋਣਗੇ, ਜਿਹੜੇ ਵੀ ਇਹਦੇ ਬੇਅਦਬੀ ਕਰਨ ਦੀ ਕੋਸ਼ਿਸ਼ ਕਰਨਗੇ ਉਹਨਾਂ ਨੂੰ ਸਖ਼ਤ ਸਜ਼ਾ ਮਿਲੇਗੀ। ਅੱਜ ਤੱਕ ਉਹ ਕਾਨੂੰਨ ਉੱਥੇ ਹੀ ਲਟਕਿਆ ਹੋਇਆ, ਅਜੇ ਤੱਕ ਉਹ ਵਾਪਿਸ ਨਹੀਂ ਆਇਆ। 2 ਵਾਰ ਦਾ ਰਿਮਾਈਂਡਰ ਭਗਵੰਤ ਮਾਨ ਹੁਣੇ ਵੀ ਦੇ ਚੁੱਕਿਆ ਹੈ, ਈਵਨ ਖੁਦ ਮਿਲ ਕੇ ਵੀ ਆਏ ਸੀ ਅਮਿਤ ਸ਼ਾਹ ਨੂੰ, ਉਦੋਂ ਵੀ ਉਹਨਾਂ ਨੇ ਕਿਹਾ ਸੀਗਾ ਕਿ ਇਹ ਜਿਹੜਾ ਲਾਅ ਹੈ ਇਹ ਵਾਪਿਸ ਭੇਜ ਦਿਓ, ਕਰਕੇ ਗ੍ਰਹਿ ਰਾਸ਼ਟਰਪਤੀ ਤੋਂ ਵਾਪਿਸ ਕਰਾ ਦਿਓ। ਸੋ ਦੇਖੋ ਇਹ ਚੀਜ਼ਾਂ ਜਿਹੜੀਆਂ ਨੇ, ਇਹ ਮੈਂ ਜਿਹੜੀ ਗੱਲ ਕਰ ਰਿਹਾ ਵੀ ਇਹ ਚੀਜ਼ਾਂ ਪੋਲੀਟੀਕਲ ਤੌਰ ਤੇ ਸਿਰਫ ਵਰਤਣ ਲਈ ਨੇ। ਗੱਲ ਵੀ ਅਮਿਤ ਸ਼ਾਹ ਬੋਰਡ ਕਰ ਰਹੇ ਸੀ ਵੀ ਅਸੀਂ ਸਾਡਾ ਮੰਤਵ ਸਜ਼ਾਵਾਂ ਦੇਣ ਦਾ ਨਹੀਂ, ਸਾਡਾ ਮੰਤਵ ਇਨਸਾਫ਼ ਦੇਣ ਦਾ ਹੈ। ਤੇ ਇਨਸਾਫ਼ ਹੋ ਕਿਤੇ ਰਿਹਾ? ਮਤਲਬ ਤੁਸੀਂ ਦੇਖੋ ਵੀ 8 ਸਾਲ ਤੋਂ ਤਾਂ ਲੋਕ ਇਨਸਾਫ਼ ਨੂੰ ਇੰਤਜ਼ਾਰ ਕਰ ਰਹੇ ਇਨਸਾਫ਼ ਦਾ, ਤੇ ਜੇ ਹੋ ਨਹੀਂ ਰਿਹਾ ਤਾਂ ਫਿਰ ਜਿਹੜਾ ਨਵਾਂ ਲਾਅ ਬਣਾਇਆ ਤੁਸੀਂ ਘੱਟੋ ਘੱਟ ਉਹਦੇ 'ਚ ਪਾ ਲੈਂਦੇ ਤਾਂ ਘੱਟੋ ਘੱਟ ਲੋਕਾਂ ਨੂੰ ਇਹ ਤਾਂ ਹੁੰਦਾ ਵੀ ਹਾਂ ਹੁਣ ਇਨਸਾਫ਼ ਮਿਲ ਜਾਏਗਾ, ਉਹ 'ਚ ਵੀ ਹੈ ਨਹੀਂ ਇਹ ਚੀਜ਼ਾਂ। ਸੋ ਹਜੇ ਬਹੁਤ ਚੀਜ਼ਾਂ, ਕਿਉਂਕਿ ਇਹ ਸਿਲੈਕਟ ਕਮੇਟੀ ਨੂੰ ਚਲੇ ਗਏ ਨੇ, ਕਾਨੂੰਨ ਭਾਸਕਰ ਸਾਹਿਬ ਇਹਦੀ ਡਿਟੇਲ ਦੇਣਗੇ। ਮੈਂ ਸਿਰਫ ਇੰਨੀ ਗੱਲ ਕਰਨਾ ਚਾਹੁੰਦਾ ਵੀ ਕਾਨੂੰਨ ਸਿਰਫ ਕਾਨੂੰਨ ਦੇ ਤੌਰ ਤੇ ਨਾ ਹੁਣ ਇਨਸਾਫ਼ ਦੇ ਲਈ ਹੋਣ ਤੇ ਉਹ ਦਿਖਦੇ ਵੀ ਹੋਣ, ਮਤਲਬ ਇਹ ਨਹੀਂ ਕਿ ਸਿਰਫ ਬਣਾ ਤੇ ਤਾਂ ਕੰਮ ਖਤਮ ਹੋ ਗਿਆ, ਉਹ ਲਾਗੂ ਵੀ ਹੋਣ, ਉਸ ਤੇ ਕੰਮ ਵੀ ਹੋਵੇ। ਭਾਸਕਰ ਸਾਹਿਬ ਕੌਮੀ ਇਨਸਾਫ਼ ਮੋਰਚਾ ਲੱਗਿਆ ਹੋਇਆ, ਹਾਲਾਂਕਿ ਉਹਦੇ ਸੰਬੰਧੀ ਸੁਣਵਾਈ ਹਾਈਕੋਰਟ ਦੇ ਵਿੱਚ ਹੋ ਰਹੀ ਆ ਔਰ ਇਹਦੇ ਤੇ ਅਗਲੀ ਤਰੀਕ ਵੀ 17 ਹੈ ਜੇ ਮੈਂ ਗਲਤ ਨਹੀਂ ਤਾਂ, ਔਰ ਉਦੋਂ ਤੱਕ 13 ਨੂੰ ਦੁਬਾਰਾ, ਮੈਂ ਕਿਹਾ 13 ਨੂੰ ਦੁਬਾਰਾ ਲੱਗਣਾ ਨਾ ਇਹ। ਅੱਛਾ ਇਹ ਕੱਲ ਲੱਗਣਾ ਹੈ, ਪਰ ਲੰਘੇ ਦਿਨ ਜਿਹੜੀ ਉਹਦੀ ਮੀਟਿੰਗ ਹੋਈ ਆ ਇਸ ਮੋਰਚੇ ਦੀ, ਪਾਲ ਸਿੰਘ ਫਰਾਂਸ ਦੀ ਅਗਵਾਈ ਦੇ ਵਿੱਚ ਹੋਈ ਆ ਕੌਮੀ ਇਨਸਾਫ਼ ਮੋਰਚੇ ਦੀ ਮੀਟਿੰਗ, ਉਹਦੇ 'ਚ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਬਹੁਤ ਸਾਰੇ ਸੰਤ ਮਹਾਂਪੁਰਸ਼ 13 ਤਰੀਕ ਨੂੰ ਯਾਨੀ ਕੱਲ ਨੂੰ ਇਕੱਠੇ ਹੋਣਗੇ ਮੋਰਚੇ ਵਾਲੀ ਥਾਂ ਦੇ
उस तो बाद वो मुख्यमंत्री की रिहायश वाल कूच करनगे क्योंकि बंदी सिखां ते बाकी मामलों के विच सरकार चुप क्यों आ। 15 तरीक नूं उन्होंने मोर्चे वाली जगह पर बहुत वड्डा प्रदर्शन करना कट सत्या होया और उहदे विच उन्हां दी अपील है सारे पंजाब ते सिखां नूं कि वह उत्थे पहुंचण। काफ़ी तलख हो रहा माहौल, तलख तो बरगाड़ी वाले मामले के बेदबिया वाले मामले च भी है। ध्यान सिंह मंड कल खड़ के कहिंदे जी मैं 2 बारी टाइम दिता है सिंह साहब ज्ञानी रघबीर सिंह नूं कि उह वड्डे पंथक हितां दे नजरिए तो कट्ठे होईए, कहिंदे उह आए नहीं ना उन्हां दी कोई मनशा लगती है, असीं हुण बेदबियां दे उत्ते लड़ांगे। मैनूं लगता ध्यान सिंह मंड चलो अपने एक बार फिर रैलेवेंट होण दा यतन तां कर रहे ने, पर जिहड़ा इह कौमी इंसाफ मोर्चा है जेकर कल नूं ਅਹਿਮ ਲੋਕ ਚੰਡੀਗੜ੍ਹ ਦੇ ਅੰਦਰ ਵੱਲ ਨੂੰ ਜਾਂਦੇ ਨੇ ਤਾਂ ਚੰਡੀਗੜ੍ਹ ਪੁਲਿਸ ਜਾਣ ਨਹੀਂ ਦਿੰਦੀ, ਤੁਹਾਨੂੰ ਪਤਾ ਹੀ ਹੈ। ਹੁਣ ਚੰਡੀਗੜ੍ਹ ਨੂੰ ਇੱਕ ਤਰ੍ਹਾਂ ਨਾਲ ਬੈਰੀਕੇਡਿੰਗ ਦੇ ਰੂਪ 'ਚ ਜਿੱਥੇ ਕੋਈ ਵਿਰੋਧ ਪ੍ਰਦਰਸ਼ਨ ਹੈ ਉਹਨਾਂ ਨੂੰ ਬਾਰ ਬਾਰ ਹੀ ਰੱਖਿਆ ਜਾਂਦਾ ਵੀ ਇੱਥੇ ਵੜਨ ਹੀ ਨਹੀਂ ਦੇਣਾ ਤੁਹਾਨੂੰ। ਸੋ ਇਹ ਵੀ ਟਕਰਾਅ ਵੱਲ ਵੱਧ ਸਕਦੀ ਗੱਲ, ਜਾਂ ਉਹ ਚੁੱਪ ਕਰਕੇ ਰੂਟੀਨ ਵਾਂਗ ਬੈਠ ਕੇ ਫਿਰ ਪਾਠ ਕਰਨਗੇ, ਉੱਥੇ ਬੈਠ ਕੇ ਜਾਪ ਕਰਨਗੇ ਔਰ ਇਹ ਸੰਕੇਤਕ ਹੀ ਹੋਊਗਾ। ਚੀਜ਼ਾਂ ਕਾਫ਼ੀ ਇਸ ਤਰ੍ਹਾਂ ਦੀਆਂ ਨੇ, ਸਿੱਖ ਮਸਲੇ ਇਗਨੋਰ ਹੋ ਰਹੇ ਆ, ਇੰਜ ਇਹਦੀ ਪਰਸੈਪਸ਼ਨ ਕਿਉਂ ਬਣ ਰਹੀ ਹੈ? ਕੌਮੀ ਇਨਸਾਫ ਮੋਰਚੇ ਨੂੰ ਆਪਣਾ ਜਿਹੜਾ ਧਰਨਾ ਪ੍ਰਦਰਸ਼ਨ ਚੱਲ ਰਿਹਾ ਜਾਂ ਮੰਗ ਹੈ ਉਹਨੂੰ ਇੰਟੈਂਸੀਫਾਈ ਕਰਨ ਦਾ ਫੈਸਲਾ ਲਿੱਤਾ ਹੈ। ਔਰ ਕੱਲ੍ਹ ਜਿਸ ਤਰ੍ਹਾਂ ਤੁਸੀਂ ਦੱਸ ਕੇ ਹਟੇ ਹੋ, ਕੱਲ੍ਹ ਫਿਰ 15 ਤਰੀਕ ਨੂੰ ਕਾਫ਼ੀ ਪੰਜਾਬ ਦੇ ਲੋਕ ਉੱਥੇ ਇਕੱਠੇ ਹੋਣਗੇ ਔਰ ਉਸ ਤੋਂ ਚੰਡੀਗੜ੍ਹ ਦੇ ਵਿੱਚ ਵਧਣ ਦੀ ਕੋਸ਼ਿਸ਼ ਕਰਨਗੇ। ਤੁਸੀਂ ਇਹ ਦੇਖੋ ਕਿ ਕੌਮੀ ਇਨਸਾਫ ਮੋਰਚੇ ਦਾ ਇਹ ਜਿਹੜਾ ਧਰਨਾ ਹੈ ਜਾਂ ਮਾਰਚ ਹੈ ਇਹ ਬਹੁਤ ਟਾਈਮ ਪਹਿਲੇ ਤੋਂ ਸ਼ੁਰੂ ਹੋਇਆ ਔਰ 1-2 ਵਾਰ ਤਾਂ ਪੁਲਿਸ ਦੇ ਨਾਲ ਝੜਪ ਵੀ ਹੋਈ ਹੈ। ਹੁਣ ਉਸ ਤੋਂ ਬਾਅਦ ਕੱਲ੍ਹ ਕਾਨੂੰਨ ਦੀ ਸਥਿਤੀ ਕੀ ਹੁੰਦੀ ਹੈ ਵੱਖਰੀ ਗੱਲ ਹੈਗੀ ਹੈ, ਪਰ ਇਸ ਮੁੱਦੇ ਦੇ ਖਾਸ ਕਰਕੇ ਬੰਦੀ ਸਿੰਘਾਂ ਦੇ ਮੁੱਦੇ ਦੇ ਉੱਤੇ ਹੁਣ ਅਕਾਲੀ ਦਲ ਦਾ ਕੀ ਸਟੈਂਡ ਸੀ? ਅਕਾਲੀ ਦਲ ਜਾਂ SGPC ਨੇ ਤੁਹਾਨੂੰ ਯਾਦ ਹੋਏਗਾ ਇੱਕ ਮੀਟਿੰਗ ਕਰਕੇ ਇਹਦੇ ਉੱਤੇ ਅੰਦੋਲਨ ਕਰਨ ਦਾ ਇੱਕ ਤਿਆਰੀ ਵੀ ਕੀਤੀ ਸੀ ਔਰ ਸੂਬੇ ਦੇ ਰਾਜਪਾਲ ਤੋਂ ਲੈ ਕੇ ਮੁੱਖ ਮੰਤਰੀ ਔਰ ਗ੍ਰਹਿ ਮੰਤਰੀ ਸਾਰਿਆਂ ਨੂੰ ਮਿਲਣ ਦਾ ਫੈਸਲਾ ਕੀਤਾ ਸੀਗਾ ਔਰ ਉਸ ਤੋਂ ਬਾਅਦ ਉਸ ਮੁੱਦੇ ਦੇ ਉੱਤੇ ਬਹੁਤਾ ਅੱਗੇ ਨਹੀਂ ਵਧੇ। ਸਿਗਨੇਚਰ ਕੈਂਪੇਨ ਦੀ ਵੀ ਗੱਲਾਂ ਹੋਈਆਂ, ਹੁਣ ਇਹ ਨਵੇਂ ਸਿਰੇ ਤੋਂ ਲੜਾਈ ਛੇੜੀ ਜਾ ਰਹੀ ਹੈ। ਹਰਸਿਮਰਤ ਕੌਰ ਬਾਦਲ ਨੇ ਪਾਰਲੀਮੈਂਟ ਦੇ ਵਿੱਚ ਬੰਦੀ ਸਿੰਘਾਂ ਦਾ ਮੁੱਦਾ ਛੇੜਿਆ, ਪਰ ਉਸ ਮੁੱਦੇ ਦੇ ਉੱਤੇ ਹਜੇ ਤੱਕ ਸਰਕਾਰ ਭਾਵੇਂ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਸਰਕਾਰ ਹੋਏ, ਪੰਜਾਬ ਦੀ ਸਰਕਾਰ ਹੋਈ ਜਾਂ ਕੇਂਦਰ ਸਰਕਾਰ ਹੋਵੇ, ਕਿਸੇ ਨੇ ਵੀ ਕੋਈ ਸੈਟਿਸਫੈਕਟਰੀ ਰਿਪਲਾਈ ਨਹੀਂ ਦਿੱਤਾ। ਇਸ ਦੌਰਾਨ ਇਸ ਲੜਾਈ ਨੂੰ ਸਿਆਸੀ ਤੌਰ ਤੇ ਲੜਨ ਦੀ ਲੋੜ ਹੈ ਔਰ ਜਦ ਆਪਣੇ ਮੁੱਦੇ ਨੂੰ ਸਿਰਫ ਬੰਦੀ ਸਿੰਘਾਂ ਤੱਕ ਸੀਮਿਤ ਕਰਦੇ ਹਾਂ ਤੇ ਕਈ ਵਾਰ ਅਸੀਂ ਆਪਣੀ, ਮੈਂ ਪਹਿਲੇ ਵੀ ਕਹਿ ਚੁੱਕਿਆ ਆਪਣੇ ਪ੍ਰੋਗਰਾਮ ਦੇ ਵਿੱਚ, ਅਸੀਂ ਆਪਣੀ ਲੜਾਈ ਨੂੰ ਛੋਟਾ ਕਰ ਲੈਂਦੇ ਹਾਂ। ਉਹ ਤਮਾਮ ਬੰਦੀ ਲੋਕ ਜੋ ਆਪਣੀ ਸਜ਼ਾਵਾਂ ਪੂਰੀ ਕਰ ਚੁੱਕੇ ਨੇ ਉਹਨਾਂ ਨੂੰ ਛੱਡਣ ਦੀ ਗੱਲ ਹੋਣੀ ਚਾਹੀਦੀ ਹੈ ਔਰ ਇਸ ਗੱਲ ਦੇ ਵਿੱਚ ਕਰਨ ਦੇ ਵਿੱਚ ਇਹ ਇੱਕ ਨਿਆਂਪੂਰਨ ਗੱਲ ਹੈਗੀ ਹੈ ਔਰ ਇਹ ਇੱਕ ਜਸਟਿਸ ਦੀ ਗੱਲ ਹੈਗੀ ਹੈ ਔਰ ਇਸ ਜਸਟਿਸ ਨੂੰ ਸਾਰਿਆਂ ਦਾ ਅਧਿਕਾਰ ਹੈ, ਇਸ ਜਸਟਿਸ ਨੂੰ ਮਿਲਣ ਦਾ, ਇੰਕਲੂਡਿੰਗ ਬੰਦੀ ਸਿੰਘ ਛੱਡਣੇ ਚਾਹੀਦੇ ਨੇ। ਔਰ ਇਸ ਮੁੱਦੇ ਦੇ ਉੱਤੇ ਲੜਾਈ ਕਿੰਨੀ ਕੁ ਅੱਗੇ ਜਾਂਦੀ ਹੈ, ਇਹ ਲਾਅ ਐਂਡ ਆਰਡਰ ਦੀ ਪ੍ਰੋਬਲਮ ਨਾ ਬਣੇ, ਇਸ ਗੱਲ ਦਾ ਵੀ ਖਿਆਲ ਕੌਮੀ ਇਨਸਾਫ ਮੋਰਚੇ ਨੂੰ ਰੱਖਣਾ ਪਏਗਾ ਕਿਉਂਕਿ ਕਈ ਵਾਰ ਤੁਸੀਂ ਲਾਅ ਐਂਡ ਆਰਡਰ ਦੀ ਪ੍ਰੋਬਲਮ ਕ੍ਰੀਏਟ ਕਰਕੇ ਆਪਣੇ ਮੁੱਦੇ ਨੂੰ ਛੋਟਾ ਕਰ ਦਿੰਦੇ ਹੋ ਵੱਡਾ ਕਰਨ ਦੀ ਬਜਾਏ। ਬਿਲਕੁਲ ਠੀਕ ਕਿਹਾ ਤੁਸੀਂ। ਅਕਾਲੀ ਦਲ ਦੇ ਮਾਮਲੇ 'ਚ ਹੁਣ ਤੱਕ ਅਕਾਲੀ ਦਲ ਮੌਕਾ ਬਾ ਮੌਕਾ ਯਤਨ ਕਰ ਰਿਹਾ ਕਿ ਉਹ ਇੱਥੋਂ ਸੁਰਖਰੂ ਹੋ ਕੇ ਨਿਕਲ ਸਕੇ। ਉਹਨਾਂ ਦੇ ਜਿਹੜੇ ਐਲੀਗੇਸ਼ਨਸ ਨੇ ਕਿ ਇਹ ਕੁਝ ਨਹੀਂ ਕਰਦੇ, ਉਹ ਕੋਸ਼ਿਸ਼ ਕਰ ਰਹੇ। ਕੱਲ੍ਹ ਵੀ ਜਦੋਂ ਨਵੇਂ ਕਾਨੂੰਨ ਬਣਨ ਦੀ ਗੱਲ ਹੋ ਰਹੀ ਸੀ, ਹਰਸਿਮਰਤ ਕੌਰ ਬਾਦਲ ਨੇ ਪੁੱਛਿਆ ਕਿ ਬੰਦੀ ਸਿੱਖਾਂ ਲਈ ਕੀ ਪ੍ਰਾਵਧਾਨ ਹੈ, ਤਾਂ ਦੇਸ਼ ਦੇ ਗ੍ਰਹਿ ਮੰਤਰੀ ਨੇ ਉਸੇ ਵੇਲੇ ਉੱਠ ਕੇ ਕਿਹਾ ਕਿ ਪ੍ਰਬੰਧ ਪਹਿਲਾਂ ਤੋਂ ਮੌਜੂਦ ਨੇ ਇਹਨਾਂ ਸਾਰੇ ਮਾਮਲਿਆਂ 'ਚ, ਜਿੰਨੇ ਕਿੰਨੇ ਕਿੰਨੀ ਸਜ਼ਾ ਤੋਂ ਬਾਅਦ ਉਹਦਾ ਕੀ ਹੈ ਕਿਵੇਂ ਆ। ਪਰ ਕੀ ਜਿਹੜੀ ਗੱਲ ਤੁਸੀਂ ਦੂਜੀ ਕਹਿ ਰਹੇ ਹੋ ਕਿ ਸਾਰੇ ਲੋਕਾਂ ਨੂੰ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਛੱਡਣ ਦੀ ਗੱਲ, ਦੇਖੋ 2 ਤਰ੍ਹਾਂ ਦੇ ਪਹਿਲੂ ਆ। ਇੱਕ ਤਾਂ ਉਹ ਲੋਕ ਆ ਜਿਹੜੇ ਕਹਿ ਰਹੇ ਆ ਕਿ ਅਸੀਂ, ਉਹਨਾਂ ਨੇ ਕੋਈ ਇਹ ਕ੍ਰਾਈਮ ਨਹੀਂ ਕੀਤਾ ਕਿ ਉਹਨਾਂ ਨੇ ਮਿੱਥ ਕੇ ਕਿਸੇ ਦਾ ਕੀਤਾ, ਕ੍ਰਾਈਮ ਨਹੀਂ ਹੈ ਉਹ, ਤਾਂ ਕਿਸੇ ਵੱਡੇ ਕੌਮੀ ਕਾਜ ਲਈ, ਜਿਸ ਤਰ੍ਹਾਂ ਇਹ ਮੋਰਚੇ 'ਚੋਂ ਗੱਲਾਂ ਹੋ ਰਹੀਆਂ ਕਿ ਅਸੀਂ ਇਸ ਕੰਮ ਲਈ ਆਏ। ਔਰ ਇਹ ਜਿਹੜੇ ਰਾਜਸੀ ਕੈਦੀ ਨੇ, ਇਹਨਾਂ ਨੂੰ ਇੰਝ ਮੰਨਿਆ ਜਾਂਦਾ ਕਿ ਤਾਂ ਰਾਜਸੀ, ਇਹ ਸਿਆਸੀ ਕੈਦੀ ਨੇ। ਸੋ ਇਹ ਦੋ ਪਹਿਲੂਆਂ ਨੂੰ ਵੱਖਰਾ ਕਰਨ ਦੀ ਜ਼ਰੂਰਤ ਹੈ, ਪਰ ਤੁਹਾਡੀ ਗੱਲ ਠੀਕ ਹੈ ਕਿ ਮਨੁੱਖੀ ਅਧਿਕਾਰਾਂ ਦੇ ਨਜ਼ਰੀਏ ਤੋਂ ਔਰ ਮਾਨਵਤਾ ਦੇ ਨਜ਼ਰੀਏ ਤੋਂ ਫਿਰ ਇਹ ਸਾਰਿਆਂ ਲਈ ਢੁੱਕਵੀਂ ਗੱਲ ਆ ਕਿ ਜਿਹਨੂੰ ਜਿੰਨੀ ਸਜ਼ਾ ਕਾਨੂੰਨ ਮੁਤਾਬਕ ਮਿਲੀ ਉਹ ਪੂਰੀ ਕਰ ਗਿਆ ਤੇ ਉਹਨੂੰ ਛੱਡ ਦਿਓ। ਮੈਂ ਚਾਹੂੰਗਾ ਇੰਦਰਪ੍ਰੀਤ ਜੀ ਭਾਸਕਰ ਸਾਹਿਬ ਕੋਲ ਸ਼ਰਾਬ ਵਾਲੇ ਮਾਮਲੇ 'ਚ ਜਾਣਾ, ਕਿਉਂਕਿ ਮੈਂ ਤੁਰੰਤ ਨਹੀਂ ਇਹਨੂੰ ਨਾਲ ਲੈਣਾ ਚਾਹੁੰਦਾ ਇਹ ਮਾਮਲੇ ਨੂੰ। ਮੈਂ ਕੈਬਨਿਟ 'ਚ ਜਾਣਾ ਚਾਹੂੰਗਾ ਪਹਿਲਾਂ। ਕੱਲ੍ਹ ਕੁਝ ਕੈਬਨਿਟ 'ਚ ਨਵਾਂ ਹੋਇਆ, ਮੇਰੀ ਵੈਸੇ ਦੇਰ ਦੀ ਇੱਛਾ ਹੈ ਕਿ ਕੋਈ ਕੈਬਨਿਟ ਇਹੋ ਜਿਹੀ ਹੋਵੇ ਜਿਹਦੇ 'ਚ ਫੈਸਲਾ ਦਿਲ ਨੂੰ ਧੂਹ ਪਾਉਣ ਵਾਲਾ ਹੋਵੇ, ਕੋਈ ਅਹਿਮ ਫੈਸਲਾ ਹੋਵੇ, ਸਾਡੀਆਂ ਜ਼ਿੰਦਗੀਆਂ ਤੇ ਅਸਰ ਅੰਦਾਜ਼ ਹੋਣ ਵਾਲਾ ਹੋਵੇ, ਕਰਪਸ਼ਨ ਦੇ ਮਾਮਲੇ 'ਚ ਲੋਕਪਾਲ ਲਿਆਉਣ ਦੀ ਗੱਲ ਹੋਵੇ, ਇਸੇ ਤਰ੍ਹਾਂ ਜਿਹੜੀਆਂ ਪ੍ਰਸ਼ਾਸਨਿਕ ਸੁਧਾਰਾਂ ਦੀ ਗੱਲ ਆ ਉਹਦੇ ਵਿੱਚ ਬੰਦੇ ਨੂੰ
ਦਫ਼ਤਰਾਂ ਦੇ ਧੱਕੇ ਨਾ ਖਾਣੇ ਪੈਣ, ਹਰ ਇੱਕ ਨੂੰ ਘਰ ਬੈਠਿਆਂ ਸਰਵਿਸਿਸ ਮਿਲੇ, ਫੀਸ ਪੇ ਕਰੇ ਉਹਨੂੰ ਸਰਵਿਸਿਸ ਮਿਲ ਜਾਣ, ਉਹਦੇ ਵਿੱਚ ਹਰ ਚੀਜ਼ ਟ੍ਰਾਂਸਪੇਰੈਂਟ ਹੋਵੇ। ਇਹ ਸਭ ਕੁਝ ਨਾਂ ਦਾ ਤਾਂ ਬਣਿਆ ਹੋਇਆ, ਲੇਕਿਨ ਸਹੂਲਤਾਂ ਦੇ ਨਜ਼ਰੀਏ ਤੋਂ ਅਜੇ ਗੱਲ ਉੱਥੇ ਖੜੀ ਹੈ। ਸਿਸਟਮ ਨੂੰ ਵਿਕਸਿਤ ਕਰਨ ਲਈ ਤੁਹਾਨੂੰ ਕਿਸੇ ਦੀ ਨਕਲ ਵੀ ਕਰਨੀ ਪਵੇ, ਉਹ ਯੂਰਪ ਹੈ ਜਾਂ ਕੋਈ ਵਿਕਸਿਤ ਕੰਟਰੀ ਹੋਰ ਨੇ, ਜਿਸ ਤਰੀਕੇ ਨਾਲ ਉਹ ਵਰਕ ਕਰਦੇ ਆ। ਅਸੀਂ ਰੋਜ਼ ਦੇਖਦੇ ਹਾਂ ਕਿ ਸਾਡੀਆਂ ਤਹਿਸੀਲਾਂ 'ਚ ਬੜੇ ਰੌਲੇ ਪੈਂਦੇ ਆ, ਰਜਿਸਟਰੀਆਂ ਦੇ ਵਿੱਚ ਬੜੇ ਕਾਲੇ ਮਾਲੇ ਆ। ਇਹਨਾਂ ਚੀਜ਼ਾਂ ਨੂੰ ਸਟ੍ਰੀਮਲਾਈਨ ਕਰਨ ਲਈ, ਟ੍ਰਾਂਸਪੇਰੈਂਟ ਕਰਨ ਲਈ ਮੁੱਖ ਮੰਤਰੀ ਹੁੱਬ ਕੇ ਦੱਸਦੇ ਹੋਣ, ਪ੍ਰੈਸ ਕਾਨਫਰੰਸ ਕਰਦੇ ਹੋਣ, ਲੋਕ ਇਦਾਂ ਟੀਵੀ ਵੱਲ ਵੇਖਦੇ ਹੋਣ, ਅੱਛਾ ਵਧੀਆ ਕੰਮ ਕਰਤਾ ਮੁੱਖ ਮੰਤਰੀ ਨੇ। ਇਦਾਂ ਦੀ ਕਦੇ ਕੈਬਨਿਟ ਮੀਟਿੰਗ ਤੋਂ ਬਾਅਦ ਫੀਲ ਨਹੀਂ ਆਈ। ਚੀਮਾ ਸਾਹਿਬ ਜਾਂ ਧਾਲੀਵਾਲ ਸਾਹਿਬ ਜਾਂ ਕੋਈ ਹੋਰ ਅਮਨ ਅਰੋੜਾ ਜਦੋਂ ਆਣ ਕੇ ਬਹਿੰਦੇ ਆ, ਠੰਡੇ ਜੇ ਬਹਿੰਦੇ ਆ, ਕੈਬਨਿਟ ਦੇ ਮੁੱਦੇ ਨਾਲੋਂ ਦੂਜਿਆਂ ਮੁੱਦਿਆਂ ਤੇ ਉਹਨਾਂ ਨੂੰ ਜ਼ਿਆਦਾ ਪ੍ਰੈਸ ਕਾਨਫਰੰਸ ਗੱਲ ਕਰਨੀ ਪੈਂਦੀ। ਕੀ ਕਹਿੰਦੇ ਹੋ ਇੰਦਰਪ੍ਰੀਤ ਜੀ? ਰੰਧਾਵਾ ਸਾਹਿਬ, ਮੈਂ ਨਾ ਪਿਛਲੇ 2002 ਤੋਂ ਕੈਬਨਿਟ ਮੀਟਿੰਗਾਂ ਕਵਰ ਕਰ ਰਿਹਾ, ਤੇ ਸਭ ਤੋਂ ਮਜ਼ਾ ਜਦੋਂ ਕਵਰ ਕਰਨ ਦਾ ਆਇਆ, ਮਤਲਬ ਹੁਣ ਤੱਕ ਜਿਹੜਾ ਮੇਰਾ ਪਰਸਨਲ ਐਕਸਪੀਰੀਅੰਸ ਹੈ, ਉਹ ਆਇਆ ਕੈਪਟਨ ਅਮਰਿੰਦਰ ਸਿੰਘ ਵਾਲਾ ਨਾਲ, ਜਿਹੜੀ ਪਹਿਲੀ ਗਵਰਨਮੈਂਟ, ਦੂਜੀ ਵਾਲੀ ਨਹੀਂ, ਪਹਿਲੀ ਵਾਲੀ 'ਚ। ਮੈਨੂੰ ਯਾਦ ਹੈ ਉਹ ਜਿਹੜੀ ਵੀ, ਚਾਹੇ 2 ਮਹੀਨੇ ਬਾਅਦ ਕੈਬਨਿਟ ਹੁੰਦੀ ਸੀ, ਲੇਕਿਨ ਉਹ ਕੈਬਨਿਟ ਨੂੰ ਖੁਦ ਬਰੀਫ ਕਰਨ ਆਉਂਦੇ ਸੀ ਔਰ ਲੰਬੀ ਚੌੜੀ ਬਰੀਫਿੰਗ ਦਿੰਦੇ ਹੁੰਦੇ ਸੀ। ਕੋਈ ਇਹ ਨਹੀਂ ਸੀ ਕਿ ਪੱਤਰਕਾਰਾਂ ਕੋਲ, ਮੈਨੂੰ ਯਾਦ ਹੈ ਕਿ ਪੱਤਰਕਾਰਾਂ ਕੋਲ ਸਵਾਲ ਖਤਮ ਹੋ ਜਾਂਦੇ ਸੀ, ਉਦੋਂ ਤੱਕ ਉਹ ਬਰੀਫਿੰਗ ਦਿੰਦੇ ਸੀਗੇ ਕਿ ਆਹ ਕਰਾਂਗੇ ਆਹ ਕਰਾਂਗੇ ਉਹ, ਔਰ ਉਹਨਾਂ ਨੇ ਉਦੋਂ ਕੀਤੇ ਵੀ, ਬੜੇ ਡਿਸੀਜਨ ਉਹਨਾਂ ਨੇ ਉਸ ਟਾਈਮ ਲਿੱਤੇ ਵੀ ਹੈ। ਮਤਲਬ ਇਸੇ ਕਰਕੇ ਹੀ ਮੈਨੂੰ ਲੱਗਦਾ ਕਿ ਜਦੋਂ ਲੋਕਾਂ ਨੇ ਉਹਨਾਂ ਨੂੰ 2017 'ਚ ਚੁਣਿਆ ਸੀ, ਉਹ ਉਸੇ ਉਮੀਦ ਨਾਲ ਚੁਣਿਆ ਸੀ, ਬੇਸ਼ੱਕ ਉਹ ਫਿਰ ਉਹਨਾਂ ਨੇ ਪੂਰੀ ਨਹੀਂ ਕੀਤੀ ਉਹ ਉਮੀਦ। ਦੂਜੀ ਗੱਲ ਜਿਹੜੀ ਤੁਸੀਂ ਕਹਿ ਰਹੇ ਕਿ ਕੈਬਨਿਟ ਦੇ ਵਿੱਚ ਕੋਈ ਵੱਡਾ ਡਿਸੀਜਨ ਨਹੀਂ, ਦੇਖੋ ਇਹ ਕਿ ਮੈਨੂੰ ਲੱਗਦਾ ਕਿ ਜਿਹੜਾ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਵਾਲਾ ਇੱਕ ਆਇਆ, ਉਹ ਉਸ ਦਿਸ਼ਾ ਵੱਲ ਹੈ ਜਿਹੜੀ ਦਿਸ਼ਾ ਦੀ ਤੁਸੀਂ ਹੁਣ ਗੱਲ ਕਰ ਰਹੇ ਹੋ ਕਿ ਲੋਕਾਂ ਨੂੰ ਜਲਦੀ ਧੱਕੇ ਨਾ ਖਾਣੇ ਪੈਣ, ਉਹਦੇ ਲਈ ਅਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਯੂਜ਼ ਕਰੀਏ। ਗਵਰਨਮੈਂਟ ਆਫ ਇੰਡੀਆ ਨੇ ਬਹੁਤ ਮਹਿਕਮਿਆਂ 'ਚ ਆਪਣੇ ਸ਼ੁਰੂ ਕਰਤੀ ਹੈ, ਇਹ ਕੈਬਨਿਟ 'ਚ ਕੱਲ੍ਹ ਔਨ ਦਾ ਸਪੋਟ ਏਜੰਡਾ ਆਇਆ। ਪਿਛਲੇ ਦਿਨਾਂ 'ਚ ਇੱਕ ਮੀਟਿੰਗ ਕੀਤੀ ਸੀਗੀ ਮੁੱਖ ਮੰਤਰੀ ਨੇ, ਤੇ ਉਹਨਾਂ ਨੇ ਕਿਹਾ ਵੀ ਜੇ ਗਵਰਨਮੈਂਟ ਆਫ ਇੰਡੀਆ ਆਪਣੇ ਵੱਖ ਵੱਖ ਡਿਪਾਰਟਮੈਂਟਾਂ 'ਚ ਕਰ ਰਹੀ ਹੈ ਔਰ ਸਾਰੀ ਦੁਨੀਆ ਹੀ ਉਸ ਵੱਲ ਵੱਧ ਰਹੀ ਹੋਈ ਹੈ, ਤਾਂ ਆਪਾਂ ਕਿਉਂ ਨਹੀਂ ਕਰ ਰਹੇ ਇਹ ਚੀਜ਼? ਤਾਂ ਇਹ ਆਈ ਗੱਲ, ਤਾਂ ਚੀਮਾ ਸਾਹਿਬ ਉਹਨਾਂ ਨੇ ਵੀ ਇਹ ਗੱਲ ਕੀਤੀ ਕਿ ਅਸੀਂ ਆਪਣੀ GST ਦੇ ਮਾਮਲੇ 'ਚ ਇੱਕ ਇੰਟੈਲੀਜੈਂਸ ਯੂਨਿਟ ਬਣਾਈ ਹੈ ਤੇ ਸਾਨੂੰ ਉਹਦਾ ਬਹੁਤ ਫਾਇਦਾ ਹੋਇਆ, ਤੇ ਉਹ ਜੇ ਉਹਦੇ 'ਚ ਆਰਟੀਫਿਸ਼ੀਅਲ ਇੰਟੈਲੀਜੈਂਸ ਵੀ ਆ ਜਾਏ ਤਾਂ ਸਾਨੂੰ ਹੋਰ ਫਾਇਦਾ ਹੋਊਗਾ। ਤਾਂ ਇਹ ਜਿਹੜੀ ਚੀਜ਼ਾਂ ਨੇ ਮੈਨੂੰ ਲੱਗਦਾ ਕੱਲ੍ਹ ਡਿਸਕਸ ਹੋਈਆਂ, ਤੇ ਇੱਕ ਮਤਲਬ ਸੰਸਥਾ ਵੀ ਬਣਾਈ ਗਈ ਔਰ ਉਹਦੇ 'ਚ ਕਿਹਾ ਗਿਆ ਕਿ 10 ਡਿਫਰੈਂਟ ਤਰ੍ਹਾਂ ਦੇ NIC 'ਚੋਂ ਜਿਹੜੇ ਨੈਸ਼ਨਲ ਇਨਫੋਰਮੇਸ਼ਨ ਸੈਂਟਰ ਹੈਗਾ ਗਵਰਨਮੈਂਟ ਆਫ ਇੰਡੀਆ ਦਾ, ਉਸ ਦੇ 10 ਜਿਹੜੇ ਐਕਸਪਰਟ ਨੇ ਉਹ ਲੈ ਕੇ ਵੱਖ ਵੱਖ ਡਿਪਾਰਟਮੈਂਟਾਂ 'ਚ ਲਗਾਏ ਜਾਣ ਤੇ ਉਹ ਦੱਸਣ ਕਿ ਕਿੱਥੇ ਇੰਟੈਲੀਜੈਂਸ, ਆਰਟੀਫਿਸ਼ੀਅਲ ਇੰਟੈਲੀਜੈਂਸ ਯੂਜ਼ ਹੋ ਸਕਦੀ ਹੈ। ਇੱਕ ਐਗਜ਼ਾਮਪਲ ਉਹਨਾਂ ਨੇ ਬੜੀ ਵਧੀਆ ਦਿੱਤੀ ਮਤਲਬ ਕੈਬਨਿਟ ਦੇ ਵਿੱਚ, ਉਹ ਸੀ ਕਿ ਜਿਸ ਤਰ੍ਹਾਂ GST ਦਾ ਮਾਮਲਾ ਹੈ, ਲੱਖਾਂ ਦੀ ਤਾਦਾਦ 'ਚ GST ਰਿਟਰਨ ਆਉਂਦੀਆਂ ਨੇ, ਕਿਹਨੂੰ ਤੁਸੀਂ ਮਤਲਬ ਤੁਹਾਨੂੰ ਕਿਵੇਂ ਪਤਾ ਚੱਲੂਗਾ ਕਿ ਕਿਹੜੀ ਜਿਹੜੀ ਹੈ ਦਿੱਕਤ ਵਾਲੀ ਹੈ, ਇਹ ਇੱਥੇ ਧਿਆਨ ਦੇਣ ਦੀ ਲੋੜ ਹੈ। ਜੇ ਕਿਤੇ ਤੁਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਲਗਾਈ ਹੋਵੇ ਤਾਂ ਤੁਰੰਤ ਹੀ ਉਹ ਕੱਢ ਕੇ ਰੱਖ ਦਿੰਦਾ, ਫਲੈਗ ਕਰ ਦਿੰਦਾ ਕਿ ਆਹ ਇਹ ਚੈੱਕ ਕਰੋ, ਇਹਦੇ 2 ਸਾਲ ਪਹਿਲਾਂ ਵੀ ਇਹਨੇ ਗੜਬੜ ਕੀਤੀ ਸੀ, ਇਹਦੇ ਇੱਥੇ ਮਾਲ ਇਹਨੇ ਜ਼ਿਆਦਾ ਖਰੀਦਿਆ ਹੋਇਆ ਪਰ ਦਿਖਾਇਆ ਘੱਟ ਹੋਇਆ, ਇਸ ਤਰ੍ਹਾਂ ਦੀ ਬਹੁਤ ਸਾਰੀਆਂ ਉਹ ਆਪਣੇ ਆਪ ਹੀ ਕਰ ਦਿੰਦਾ। ਸੋ ਜੇ ਟੈਕਨੋਲੋਜੀ ਸਾਡੇ ਕੋਲ ਆ ਗਈ ਹੈ ਤੇ ਅਸੀਂ ਉਹਨੂੰ ਯੂਜ਼ ਨਹੀਂ ਕਰ ਰਹੇ ਤੇ ਇਹ ਇਹ ਸਾਡੀ ਮਤਲਬ ਦੂਰਦ੍ਰਿਸ਼ਟੀ ਨੂੰ ਦਿਖਾਉਂਦਾ ਕਿ ਅਸੀਂ ਹੈ ਨਹੀਂ ਦੂਰਦਰਸ਼ੀ ਇਸ ਮਾਮਲੇ 'ਚ। ਜੇ ਕੱਲ੍ਹ ਇਹ ਦਿਖਾਈ ਗਈ ਹੈ ਤਾਂ ਮੈਨੂੰ ਲੱਗਦਾ ਕਿ ਇਹਦਾ ਥੋੜ੍ਹਾ ਜਿਹਾ ਉਹ ਕਰਨਾ ਚਾਹੀਦਾ ਕਿ ਪ੍ਰਸ਼ੰਸਾ ਕਰਨੀ ਯੋਗ ਹੈ ਕਿ ਹਾਂ ਚਲੋ ਇਸ ਦਿਸ਼ਾ ਵੱਲ ਅਸੀਂ ਵਧੇ ਹਾਂ, ਕਿੰਨੇ ਕਦਮ ਤੇਜ਼ੀ ਨਾਲ ਚੱਲ ਕੇ ਉੱਥੇ ਤੱਕ ਪਹੁੰਚ ਸਕਦੇ ਹਾਂ। ਇੱਕ ਵਿਸ਼ਾ ਇਹ ਹੈ, ਠੀਕ ਹੈ ਕਿ ਵੱਧ ਜ਼ਰੂਰ ਗਏ ਹਾਂ ਪਰ ਖੜ੍ਹੇ ਉੱਥੇ ਹੀ ਹਾਂ, ਉਹ ਕਾਠ ਦੇ ਘੋੜੇ ਵਾਲੀ ਗੱਲ ਨਾ ਹੋਵੇ ਕਿ ਜਿਹੜਾ ਉੱਪਰੋਂ ਦਾ ਦਿਖਦਾ ਬਹੁਤ ਤੇਜ਼ੀ ਨਾਲ ਚੱਲ ਰਿਹਾ, ਖੜ੍ਹਾ ਉੱਥੇ ਹੀ ਹੁੰਦਾ, ਇਸ ਤਰ੍ਹਾਂ ਦੀ ਗੱਲ ਨਾ ਹੋਵੇ। ਮੈਨੂੰ ਲੱਗਦਾ ਕਿ ਜੇ ਉਸ ਵੱਲ ਅਸੀਂ ਤੇਜ਼ੀ ਨਾਲ ਕੰਮ ਕਰੀਏ ਤਾਂ ਸ਼ਾਇਦ ਲੋਕਾਂ ਨੂੰ ਇਸ ਗੱਲ ਦਾ ਫਾਇਦਾ ਹੋ ਸਕਦਾ ਹੈ। ਇੱਕ ਐਗਜ਼ਾਮਪਲ ਬੜੀ ਹੋਰ ਅੱਛੀ ਦਿੱਤੀ ਕਿ ਜਿਵੇਂ ਕੋਈ ਵੀ ਬੱਚਾ ਮਤਲਬ ਇੱਕ ਕਿਸੇ ਹੋਸਪਿਟਲ 'ਚ ਪੈਦਾ ਹੁੰਦਾ, ਅਸੀਂ ਜਦੋਂ ਉਹਨੂੰ ਬਰਥ ਸਰਟੀਫਿਕੇਟ ਦੇ ਦਿੰਦੇ ਹਾਂ ਕਿ ਇਹ ਇਹਦਾ ਇਸ ਤਰੀਕ ਨੂੰ, ਤਾਂ ਕਹਿੰਦੇ ਇਹ ਤਾਂ ਆਰਟੀਫਿਸ਼ੀਅਲ ਇੰਟੈਲੀਜੈਂਸ 'ਚ ਹੀ ਹੋਣਾ ਚਾਹੀਦਾ ਕਿ ਕਦੋਂ ਉਹ 16 ਸਾਲ ਦਾ ਹੋ ਜਾਏਗਾ ਤੇ ਕਦੋਂ ਉਹਨੂੰ ਆਪਣੇ ਆਪ ਡਰਾਈਵਿੰਗ ਲਾਇਸੈਂਸ ਦੇਣਾ, ਉਹਨੂੰ ਬੁਲਾ ਕੇ ਵੀ ਤੇਰੀ ਉਮਰ ਹੋ ਗਈ ਤੂੰ ਆ ਜਾ ਤੇ ਆਪਣਾ ਟੈਸਟ ਦੇ ਤੇ ਡਰਾਈਵਿੰਗ ਲਾਇਸੈਂਸ ਲੈ ਜਾ, ਆਹ ਤੇਰਾ ਉਹ ਬਣ ਗਿਆ ਵੋਟਰ ਕਾਰਡ, ਉਹਨਾਂ ਨੂੰ ਲਾਈਨਾਂ 'ਚ ਕਿਉਂ ਜਾਣਾ ਪਵੇ? ਜਦੋਂ ਪਤਾ ਹੀ ਹੈ ਕਿ ਹੋ ਗਿਆ ਤੇ ਉਹਨਾਂ ਨੂੰ ਤੁਸੀਂ ਖੁਦ ਹੀ ਉਹ ਪ੍ਰੋਵਾਈਡ ਕਰ ਦਿਓ, ਬੁਲਾ ਕੇ ਤੁਹਾਡਾ BLO ਜਾਏ ਉਹ BLO ਕੋਲ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਨਿਕਲਿਆ ਚਿੱਠੀ ਵੀ ਆਹ ਬੰਦੇ ਜਿਹੜੇ ਹੈਗੇ ਆ 10, ਇਹ ਹੁਣ ਅੱਜ 18 ਸਾਲ ਦੇ ਹੋ ਗਏ ਤੇ ਜਾਏ ਉੱਥੇ ਜਾ ਕੇ ਉਹਨਾਂ ਦਾ ਵੋਟਰ ਕਾਰਡ ਬਣਾ ਦੇ। ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹ ਬਹੁਤ ਸੁਖਾਲੀਆਂ ਹੋ ਜਾਣਗੀਆਂ ਲੋਕਾਂ ਦੀ, ਬਹੁਤ ਘੱਟ ਜਾਣਗੀਆਂ ਦਫ਼ਤਰਾਂ 'ਚ ਜਿਹੜੀ
ਮਗਜ਼ਮਾਰੀ ਕਰਦੇ ਆ, ਰਿਸ਼ਵਤਾਂ ਦਿੰਦੇ ਆ ਕੰਮ ਕਰਾਉਣ ਵਾਸਤੇ, ਮੈਨੂੰ ਲੱਗਦਾ ਕਿ ਉਸ ਦਿਸ਼ਾ ਵੱਲ ਇਹ ਠੀਕ ਕਦਮ ਇੱਕ ਉਠਾਇਆ ਗਿਆ। ਨਹੀਂ ਵੈਸੇ ਇਹ ਤਾਂ ਰਾਮ ਰਾਜ ਹੋਣ ਵਰਗੀਆਂ ਗੱਲਾਂ ਹੋ ਜਾਣ ਜੇ ਇੰਜ ਹੋਵੇ ਭਾਸਕਰ ਸਾਹਿਬ। ਚਲੋ ਆਪਾਂ ਹੁਣ ਇਹਦੇ ਤੇ ਬਹੁਤੀਆਂ ਟਿੱਪਣੀਆਂ ਚ ਨਾ ਜਾਈਏ, ਸਮਾਂ ਬੜਾ ਹੋ ਗਿਆ, ਤੁਸੀਂ ਕਾਨੂੰਨਾਂ ਦੀ ਵਿਆਖਿਆ ਕਰਨੀ ਆ, ਅਸੀਂ ਵੇਟ ਕਰ ਰਹੇ ਹਾਂ। ਪਰ ਉਸ ਤੋਂ ਪਹਿਲਾਂ ਵੈਸੇ ਤਾਂ ਸ਼ਰਾਬ ਪੀਣੀ ਸਿਹਤ ਲਈ ਮਾੜੀ ਹੈ, ਬੋਤਲ 'ਚ ਵੀ ਲਿਖਿਆ ਹੁੰਦਾ, ਤੇ ਪਰਿਵਾਰ ਦੇ ਵੱਡੇ ਜੀ ਵੀ ਕਹਿੰਦੇ ਨਹੀਂ ਪੀਣੀ ਚਾਹੀਦੀ, ਨਿਆਣਿਆਂ ਨੂੰ ਰੋਕਿਆ ਜਾਂਦਾ। ਲੇਕਿਨ ਬੰਦੇ ਤੇ ਔਰਤ ਵਿੱਚ ਅਸੀਂ ਫਰਕ ਮੁੱਢ ਕਦੀਮੋ ਕਰੀ ਆਉਂਦੇ, ਹੁਣ ਵੀ ਕਰਤਾ। ਗੱਲ ਇਹ ਆ ਵੀ ਔਰਤਾਂ ਲਈ ਠੇਕਾ, ਔਰਤ ਫਰੈਂਡਲੀ ਠੇਕਾ, ਫਿਰ ਤਾਂ ਬੰਦਿਆਂ ਦੇ ਵੀ ਠੇਕੇ ਬੰਦ ਕਰ ਦੋ ਬਈ। ਇਹ ਮੈਨੂੰ ਲੱਗਿਆ ਕਿ ਇਹ ਥੋੜਾ ਪੱਖਪਾਤ ਹੈ। ਵੈਸੇ ਔਰਤਾਂ ਨੂੰ ਸ਼ਰਾਬ ਨਹੀਂ ਪੀਣੀ ਚਾਹੀਦੀ, ਇਹ ਸਮਾਜ ਮੈਨੂੰ ਕਹਿੰਦਾ, ਠੀਕ ਨੇ ਵੀ ਆਪਾਂ ਇੱਕ ਅਲੱਗ ਕਹੀਏ, ਔਰਤ ਲਈ ਸ਼ਰਾਬ ਥੋੜੀ ਬਣੀ ਹੈ, ਕੀ ਬਣਿਆ ਉਹਦੇ ਲਈ ਫਿਰ ਵੀ, ਤੁਸੀਂ ਤੁਹਾਨੂੰ ਕੋਈ ਖੰਭ ਲੱਗੇ ਵੱਖਰੇ। ਪਰ ਖੈਰ ਬਹੁਤ ਪਹਿਲਾਂ ਸਾਡੇ ਔਰਤਾਂ ਇੱਥੇ ਸ਼ਰਾਬ ਨਹੀਂ ਸੀ ਪੀਂਦੀਆਂ, ਹੁਣ ਪ੍ਰਤੀਸ਼ਤ ਤੱਕ ਕਾਫੀ ਹੈਰਾਨੀਜਨਕ ਹੈ, ਤੁਸੀਂ ਇਸ ਗੱਲ ਨੂੰ ਡਿਨਾਈ ਨਹੀਂ ਕਰ ਸਕਦੇ। ਤੇ ਜੇ ਆਮ ਠੇਕੇ 'ਚ ਔਰਤ ਸ਼ਰਾਬ ਲੈਣ ਚੱਲ ਜੇ, ਉਹਦੇ ਵੱਲ ਜਦੋਂ ਅੱਖਾਂ ਘੂਰਦੀਆਂ ਉਹਨੂੰ ਬੁਰਾ ਲੱਗਦਾ। ਜੇ ਬੰਦੇ ਲਈ ਸ਼ਰਾਬ ਪੀਣੀ ਮਾੜੀ, ਇਹ ਉਹਦੀ ਚੋਇਸ ਆ, ਕਿਸੇ ਨੇ ਦਾਰੂ ਪੀਣੀ ਜਾਂ ਨਹੀਂ ਪੀਣੀ। ਇੰਦਰਪ੍ਰੀਤ ਜੀ ਨੇ ਕਦੇ ਦਾਰੂ ਪੀਤੀ ਨਹੀਂ, ਇਹਨਾਂ ਨੇ ਕਦੇ ਦਾਰੂ ਪੀਣ ਵਾਲਿਆਂ ਨਾਲ ਕੋਈ ਝਗੜਾ ਵੀ ਨਹੀਂ ਕੀਤਾ ਵੀ ਤੁਸੀਂ ਕਿਉਂ ਪੀਂਦੇ ਹੋ। ਸਵਾਲ ਇਸ ਗੱਲ ਦਾ ਵੀ ਗਵਰਨਮੈਂਟ ਅਧਿਕਾਰਤ ਤੌਰ ਤੇ ਵੇਚ ਰਹੀ ਹੈ, ਕਮਾਈ ਕਰ ਰਹੀ ਹੈ। ਸੋ ਮੇਰਾ ਮਤਲਬ ਇਹ ਹੈ ਭਾਸਕਰ ਸਾਹਿਬ, ਵੀ ਜਦੋਂ ਕੱਲ੍ਹ ਰੌਲਾ ਪਿਆ, ਉਹ ਵੇਖੋ ਵੇ ਠੇਕੇ ਖੁੱਲ ਗਏ, ਉਹ ਵੇਖੋ ਵੇ ਜਨਾਨੀਆਂ ਪੀਆ ਕਰਨਗੀਆਂ, ਉਹ ਕਮਲਿਓ ਪੀਂਦੀਆਂ ਨੇ ਆਲਰੇਡੀ, ਘੁੰਡ ਕੱਢ ਕੇ ਕਿਉਂ ਨੱਚਦੇ ਹੋ। ਚਲੋ ਭਾਸਕਰ ਸਾਹਿਬ, ਬਾਕੀ ਹੁਣ ਤੁਸੀਂ ਕਹਿ ਦਿਓ। ਜਿੱਥੇ ਤੱਕ ਔਰਤਾਂ ਦੀ ਸ਼ਰਾਬ ਪੀਣ ਦੀ ਗੱਲ ਹੈਗੀ ਹੈ, ਇਹ ਮੁੱਦਾ ਇਸ ਕਰਕੇ ਬਣਿਆ ਹੈ ਕਿ ਜਲੰਧਰ ਦੇ ਵਿੱਚ, ਮੇਰੇ ਘਰ ਦੇ ਕੋਲ ਹੀ ਹੈਗਾ ਜਿਸ ਠੇਕੇ ਦੀ ਗੱਲ ਚੱਲ ਰਹੀ ਹੈ, ਉਹਦੇ ਵਿੱਚ ਇਹ ਵਿਮੈਨ ਫਰੈਂਡਲੀ ਠੇਕਾ, ਉਹ ਇਹ ਗੱਲ ਲਿਖਤੀ। ਇਹ ਨਹੀਂ ਕਿ ਵੀ ਉੱਥੇ ਸਿਰਫ ਔਰਤਾਂ ਹੀ ਜਾਣ ਸਕਦੀ ਹੈ, ਕਿਉਂਕਿ ਗੱਲਾਂ ਤੇ ਇਹ ਨਿਕਲ ਕੇ ਆਈ ਹੈ ਕਿ ਸ਼ਾਇਦ ਔਰਤਾਂ ਵਾਸਤੇ ਹੀ ਠੇਕਾ ਹੈ। ਹੁਣ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਇੱਦਾਂ ਦੇ ਠੇਕੇ ਖੁੱਲੇ ਨੇ, ਤੁਸੀਂ ਉੱਥੇ ਜਾਓ, ਇੱਕ ਡਿਪਾਰਟਮੈਂਟਲ ਸਟੋਰ ਦੀ ਜਗ੍ਹਾ ਜਿਹੜੀ ਚੀਜ਼ ਲੈਣੀ ਹੈ ਉਹਨੂੰ ਆਪਣੀ ਬਕਟ ਦੇ ਵਿੱਚ ਰੱਖੋ ਤੇ ਉੱਥੇ ਕਾਊਂਟਰ ਤੇ ਆਓ ਤੇ ਪੈਸੇ ਦਿਓ, ਬਿੱਲ ਕਢਾਓ ਤੇ ਚਲੇ ਜਾਓ। ਇੱਦਾਂ ਦੇ ਮਾਹੌਲ ਦੇ ਵਿੱਚ ਗੱਲ ਇੱਥੇ ਖੜੀ ਹੈ, ਕਿਉਂਕਿ ਇਹ ਜਦ ਮੁੱਦਾ ਪੋਲੀਟੀਕਲ ਮੁੱਦਾ ਬਣ ਜਾਂਦਾ ਤੇ ਉੱਥੇ ਸਾਰੀ ਪੋਲੀਟੀਕਲ ਪਾਰਟੀਆਂ ਇੱਕ ਤੋਂ ਵੱਧ ਇੱਕ ਓਬਜੈਕਸ਼ਨ ਲਾਉਂਦੀ ਹੈ, ਦੇਖੋ ਜੀ ਸਰਕਾਰ ਕੀ ਕਰ ਰਹੀ ਹੈ, ਸਰਕਾਰ ਔਰਤਾਂ ਨੂੰ ਸ਼ਰਾਬ ਪੀਣ ਲਾ ਰਹੀ ਹੈ। ਹੁਣ ਸਰਕਾਰ ਨੇ ਔਰਤਾਂ ਦੀ ਕੋਈ ਟਰਾਲੀ ਭਰ ਭਰ ਕੇ ਉਸ ਠੇਕੇ ਦੇ ਵਿੱਚ ਛੱਡਣੀ ਨਹੀਂ, ਹੁਣ ਜਿਹੜੀ ਔਰਤਾਂ ਪੀਂਦੀਆਂ ਉਹ ਪੀਂਦੀਆਂ ਹੀ, ਔਰ ਇਹਦੇ ਵਿੱਚ ਕੋਈ ਨਵੀਂ ਗੱਲ ਨਹੀਂ ਹੈਗੀ। ਮੈਂ ਇਸ ਗੱਲ ਦੇ ਉੱਤੇ, ਹਾਲਾਂਕਿ ਲੋਕ ਇਸ ਗੱਲ ਨੂੰ ਕ੍ਰਿਟੀਸਾਈਜ਼ ਵੀ ਕਰਨਗੇ, ਹੁਣ ਮਾਹੌਲ ਚੇਂਜ ਹੋ ਚੁੱਕਿਆ। ਤੁਸੀਂ ਆਪਣੇ ਘਰਾਂ ਦੇ ਵਿੱਚ ਜਾਂ ਪੂਰੇ ਸਮਾਜ ਦੇ ਵਿੱਚ ਬਹੁਤ ਸਾਰੀ ਗੱਲਾਂ ਨੂੰ ਨੋਟਿਸ ਕਰ ਸਕਦੇ ਹੋ। ਚੰਡੀਗੜ੍ਹ ਜਾਓ ਤੁਸੀਂ, ਚੰਡੀਗੜ੍ਹ ਦੇ ਵਿੱਚ 26 ਸੈਕਟਰ ਦੇ ਵਿੱਚ ਕਈ ਵਾਰ ਹੈਗੀ ਹੈ, ਉਹਦੇ ਵਿੱਚ ਜੇ ਔਰਤ ਕੋਈ ਕੁੜੀ ਜਾਂਦੀ ਹੈ ਉਹਦੀ ਐਂਟਰੀ ਫ੍ਰੀ ਹੈ, ਜੇ ਮੁੰਡਾ ਕੋਈ ਇਕੱਲਾ ਜਾਂਦਾ ਤੇ ਉਹਦੀ ਐਂਟਰੀ ਡਬਲ ਹੈ, ਔਰ ਜੇ ਕਪਲ ਜਾਂਦਾ ਹੈ ਤੇ ਫਿਰ ਉਹ ਵੈਲਕਮ ਹੈਗੇ ਨੇ। ਇਦਾਂ ਦੇ ਹਾਲਾਤ ਦੇ ਵਿੱਚ ਹੁਣ ਬਨਵਾਰੀ ਲਾਲ ਪੁਰੋਹਿਤ ਜਿਹੜੇ ਚੰਡੀਗੜ੍ਹ ਦੇ ਪ੍ਰਸ਼ਾਸਕ ਨੇ, ਉਹਨਾਂ ਦੇ ਉੱਤੇ ਤੁਸੀਂ ਇਹ ਇਲਜ਼ਾਮ ਲਾਓਗੇ ਵੀ ਇਹ ਕਿਉਂ, ਇਹ ਔਰਤਾਂ ਨੂੰ ਫ੍ਰੀ ਐਂਟਰੀ ਕਿਉਂ ਹੈ? ਯਾਨੀ ਇਹ ਸਾਰੀ ਗੱਲ, ਦਿੱਲੀ ਚਲੇ ਜਾਓ ਤੁਸੀਂ, ਦਿੱਲੀ ਦੇ ਵਿੱਚ ਮੇਰੇ ਖਿਆਲ ਨਾਲ ਤੁਸੀਂ ਕਿਸੇ ਵੀ ਬਾਰ ਦੇ ਵਿੱਚ ਐਂਟਰ ਕਰ ਦਿਓ, ਇਹ ਹੋ ਨਹੀਂ ਸਕਦਾ ਕਿ ਉੱਥੇ ਤੁਹਾਨੂੰ ਲੇਡੀਜ਼ ਨਾ ਮਿਲਣ। ਔਰ ਲੇਡੀਜ਼ ਦਾ ਪੀਣਾ ਇੱਕ ਆਮ ਜੀ ਗੱਲ ਹੈਗੀ ਹੈ, ਮੈਂ ਅਖਬਾਰਾਂ ਦਾ ਹੀ ਐਗਜ਼ਾਮਪਲ ਦੇਵਾਂ। ਕੁਛ ਸਾਲ ਪਹਿਲੇ ਸਾਡੇ ਅਖਬਾਰ ਦੀ ਇੱਕ ਪਾਰਟੀ ਸੀਗੀ ਸ਼ਿਮਲੇ ਦੇ ਵਿੱਚ, ਉਹਦੇ ਵਿੱਚ ਇੱਕ ਟ੍ਰੇਨਿੰਗ ਤੋਂ ਬਾਅਦ ਸ਼ਾਮ ਨੂੰ ਪ੍ਰੋਗਰਾਮ ਤੇ ਹਰ ਜਗ੍ਹਾ ਹੁੰਦੇ ਨੇ, ਉਹਦੇ ਵਿੱਚ ਪ੍ਰੋਗਰਾਮ ਬਣਿਆ ਵੀ ਚੱਲੇ ਪਹਿਲੇ ਕੁੜੀਆਂ ਨੂੰ ਥੋੜ੍ਹਾ ਜਿਹਾ ਉਸ ਟੇਬਲ ਵਾਲੀ ਸਾਈਡ ਜਾਣ ਦਿੱਤਾ ਜਾਏ ਜਿੱਥੇ ਸ਼ਰਾਬ ਹੈਗੀ ਹੈ, ਤੇ ਬਾਅਦ ਚੋਂ ਮੁੰਡਿਆਂ ਨੂੰ ਸ਼ਰਾਬ ਮਿਲੀ ਨਹੀਂ ਉੱਥੇ, ਉਹ ਸਾਰੀ ਉਹੀ ਪੀ ਗਈ। ਇੱਦਾਂ ਦੇ ਹਾਲਾਤ ਦੇ ਵਿੱਚ ਜੇ ਕੋਈ ਵੂਮੈਨ ਫਰੈਂਡਲੀ ਠੇਕਾ ਖੁੱਲਦਾ ਤੇ ਖੁੱਲ ਜਾਏ ਤੇ ਜ਼ਿਆਦਾ ਬੈਟਰ ਹੈਗਾ। ਪਰ ਹਾਂ, ਇਹ ਮੁੱਦਾ ਜਦ ਸਿਆਸੀ ਤੌਰ ਤੇ ਸਮਾਜਿਕ ਤੌਰ ਤੇ ਅੱਗੇ ਵੱਧਦਾ ਹੈ, ਹੋ ਸਕਦਾ ਜਿਹੜੇ ਨਾਰੇ ਲਾਉਣ ਵਾਲੇ ਬੰਦੇ ਹੈਗੇ ਨੇ ਉਹਨਾਂ ਦੇ ਘਰ ਆਪ ਜਾ ਕੇ ਦੇਖੋ ਤੇ ਸ਼ਾਮ ਨੂੰ ਜਾਮ ਖੜਕਾਉਂਦੇ ਹੋਣੇ ਆ। ਪਰ ਇਹ ਸਾਰੀ ਗੱਲਾਂ ਦੇ ਵਿੱਚ ਇਸ ਮੁੱਦੇ ਨੂੰ ਜਦ ਸਾਡੇ ਪ੍ਰਧਾਨ ਮੰਤਰੀ ਉਹ ਗਾਂਧੀ ਨਗਰ ਦੇ ਵਿੱਚ ਕਹਿ ਰਹੇ ਸੀ ਵਿਮੈਨ ਐਮਪਾਵਰਮੈਂਟ ਦੀ ਗੱਲ, ਕਿ ਜਦ ਤੱਕ ਸਾਡੀ ਮਹਿਲਾ ਉਹ ਸ਼ਕਤੀਸ਼ਾਲੀ ਆ, ਉਹ ਆਪਣੇ ਆਪ ਵਿੱਚ ਉਹਦਾ ਸਨਮਾਨ ਨਹੀਂ ਹੁੰਦਾ, ਤਦ ਤੱਕ ਇਹ ਗੱਲ ਨਹੀਂ। ਹੁਣ ਇਸ ਸਨਮਾਨ ਨੂੰ ਤੁਸੀਂ ਅਪਮਾਨ ਕਰਕੇ ਅੱਗੇ ਪੇਸ਼ ਕਰੋ। ਫਿਲਹਾਲ ਉਸ ਠੇਕੇ ਦੇ ਵਿੱਚੋਂ ਇਹ ਵੁਮਨ ਫਰੈਂਡਲੀ ਸ਼ਬਦ ਕੱਟ ਦਿੱਤਾ ਗਿਆ, ਉਹ ਬੋਰਡ ਹਟਾ ਦਿੱਤੇ ਗਏ ਨੇ, ਐਕਸਾਈਜ਼ ਵਾਲੇ ਉੱਥੇ ਜਾ ਕੇ ਉਹ ਬੋਰਡ ਚੱਕ ਕੇ ਲੈ ਗਏ, ਠੇਕਾ ਨਹੀਂ ਬੰਦ ਹੋਇਆ, ਠੇਕਾ ਹਜੇ ਵੀ ਵੁਮਨ ਫਰੈਂਡਲੀ ਹੈ, ਬਸ ਜਿਹੜਾ ਲਿਖਿਆ ਸੀ ਨਾ ਵੁਮਨ ਫਰੈਂਡਲੀ ਉਹਨੂੰ ਦੂਰ ਕਰ ਦਿੱਤਾ ਗਿਆ। ਔਰ ਇਹਦੇ ਨਾਲ ਰਾਜਾ ਵੜਿੰਗ ਜਾਂ ਹੋਰ ਸਿਆਸੀ ਲੀਡਰ ਜਿਹੜੇ ਉਹਦੇ ਉੱਤੇ ਓਬਜੈਕਸ਼ਨ ਲਾ ਰਹੇ ਸੀਗੇ, ਉਹਨਾਂ ਦਾ ਵੀ ਹੁਣ ਸੈਟੀਸਫਾਈ ਹੋ ਗਿਆ ਵੀ ਚਲੋ ਵੁਮਨ ਫਰੈਂਡਲੀ ਕੱਟ ਗਿਆ ਤੇ ਉਹ ਠੇਕਾ ਜਾਇਜ਼ ਹੈਗਾ। ਅੱਛਾ ਵੈਸੇ ਇੰਦਰਪ੍ਰੀਤ ਜੀ, ਅੱਜ ਕੱਲ ਕੌਣ ਹੈ ਇਹਦੇ, ਵਰਨ ਰੋਜਮ ਕੋਲ ਹੀ ਹੈ ਮਹਿਕਮਾ ਜਾਂ ਕਿਸੇ ਹੋਰ ਕੋਲ ਹੈ ਇਹ? ਹੈ ਵਿਕਾਸ ਪ੍ਰਤਾਪ ਜੀ ਹੈ।
ਉਹਨਾਂ ਨੂੰ ਕੋਈ ਏਡੀ ਸੰਕੀਰਨਤਾ ਦਿਖਾਉਣ ਦੀ ਕੀ ਲੋੜ ਸੀ ਵੀ ਐਕਸਾਈਜ਼ ਵਾਲੇ ਉਸੇ ਵੇਲੇ ਭੇਜ ਤੇ, ਕਿਸੇ ਨੇ ਆਪਣੇ ਬਿਜ਼ਨਸ ਤੇ ਜੋ ਮਰਜ਼ੀ ਲਿਖਿਆ ਉਹਦੇ ਉੱਤੇ। ਤੁਸੀਂ ਕਿਤੇ ਇਹ ਕਿਹਾ ਸੀਗਾ ਵੀ ਜਿਹੜੀ ਸ਼ਰਾਬ ਦੀ ਪਾਲਿਸੀ ਇਹਦੇ ਵਿੱਚ ਔਰਤਾਂ ਨਹੀਂ ਪੀਣਗੀਆਂ ਜੀ, ਜਾਂ ਤਾਂ ਤੁਸੀਂ ਕਾਨੂੰਨ ਬਣਾਓ। ਸੋ ਜਿਹੜਾ ਜੋ ਲਿਖਦਾ ਉਹਨੂੰ ਲਿਖਣ ਦਿਓ, ਐਵੇਂ ਹਟਾਓ ਨਾ, ਸਰਕਾਰ ਵੀ ਛੇਤੀ ਡਰ ਜਾਂਦੀ ਹੈ ਨੀ ਕੱਖ ਇਹਨਾਂ ਦੇ ਪੱਲੇ। ਮੈਨੂੰ ਲੱਗਦਾ ਲੱਤਾਂ ਜਿਹੜੀਆਂ ਨਾ ਕੰਬਣ ਲੱਗ ਜਾਂਦੀਆਂ ਝੱਟ। ਮੈਂ ਤੁਹਾਡੇ ਤੋਂ ਇੰਦਰਪ੍ਰੀਤ ਜੀ ਇੱਕ ਸਵਾਲ ਪੁਰਾਣਾ ਪੁੱਛਣਾ। ਤੁਹਾਨੂੰ ਯਾਦ ਹੈ ਕੈਪਟਨ ਅਮਰਿੰਦਰ ਸਿੰਘ ਸ਼ਾਇਦ ਪਹਿਲੀ ਗਵਰਨਮੈਂਟ ਦੇ ਵਿੱਚ ਲੈ ਕੇ ਆਏ ਸੀ ਉਹ ਕਸੀਨੋ ਵਾਲਾ ਮਾਮਲਾ ਆਇਆ ਸੀ ਨਾ, ਉਹ ਕਸੀਨੋ ਦੇ ਉੱਤੇ ਅਕਾਲੀਆਂ ਨੇ ਪੂਰਾ ਜ਼ੋਰ ਮਾਰਤਾ, ਕਹਿੰਦੇ ਨਾ ਆਪਾਂ ਕਸੀਨੋ ਨਹੀਂ ਖੁੱਲਣ ਦੇਣੇ। ਇਹ ਕਸੀਨੋ ਕੀ ਹੁੰਦੇ ਜ਼ਰਾ ਮੈਨੂੰ ਸਮਝਾਓ ਇੱਕ ਵਾਰੀ ਆਪਾਂ, ਕਿਉਂਕਿ ਇਸ ਗੱਲ ਨੂੰ ਨਿੱਠ ਕੇ ਤੈਅ ਕਰ ਹੀ ਲਈ। ਦੇਖੋ ਕਸੀਨੋ ਜੂਏ ਦਾ ਅੱਡਾ ਇੱਕ ਤਰ੍ਹਾਂ ਦਾ, ਇੱਕ ਜਿਹਨੂੰ ਕਹਿੰਦੇ ਸੋਫਿਸਟੀਕੇਟਡ ਅੱਡੇ ਜਿਹੜੇ ਹੁੰਦੇ ਆ ਅਮੀਰਾਂ ਵਾਸਤੇ ਉਹ ਨੇ, ਔਰ ਗੋਆ ਸਿੱਕਮ ਇਹ ਤਾਂ ਵੱਡੇ ਸ਼ਹਿਰਾਂ ਦੇ ਵਿੱਚ ਬਹੁਤ ਰੈਵਨਿਊ ਦੇ ਵੱਡੇ ਸਾਧਨ ਨੇ। ਔਰ ਤੁਹਾਨੂੰ ਯਾਦ ਹੋਊਗਾ ਜਿਹੜਾ ਪਿਛਲਾ GST ਦੇ ਉੱਤੇ ਇਹ ਚੱਲਿਆ ਸੀਗਾ ਕੈਸੀਨੋ ਦੇ ਉੱਤੇ 28% ਲਗਾਉਣ ਦਾ, ਤੇ ਬੜਾ ਰੋਲਾ ਪਿਆ ਸੀ। ਪਰ ਇੰਟਰਸਟਿੰਗ ਚੀਜ਼ ਵਿੱਚ ਰੰਧਾਵਾ ਸਾਹਿਬ ਇਹ ਸੀ ਕਿ ਜਦੋਂ ਕੈਪਟਨ ਸਾਹਿਬ ਲੈ ਕੇ ਆਏ ਸੀਗੇ ਉਦੋਂ ਬੜਾ ਵਿਰੋਧ ਹੋਇਆ ਇਸ ਗੱਲ ਦਾ, ਬਹੁਤ ਜ਼ਿਆਦਾ ਵਿਰੋਧ ਹੋਇਆ। ਪਰ ਉਹਦਾ ਇੱਕ ਬਦਲਵਾਂ ਰੂਪ ਜਿਹੜਾ ਘੋੜਿਆਂ ਵਾਲੀ ਰੇਸ ਦਾ ਸੀਗਾ ਉਹ ਸੁਖਬੀਰ ਬਾਦਲ ਹੋਣੀ ਵੀ ਲੈ ਕੇ ਆਏ ਸੀਗੇ, ਪਰ ਉਹ ਵੀ ਫਿਰ ਚੱਲਿਆ ਨਹੀਂ, ਨਾ ਪਹਿਲਾਂ ਵਾਲਾ ਚੱਲਿਆ ਨਾ ਇਹ ਵਾਲਾ ਚੱਲਿਆ। ਜਿਵੇਂ ਉਹ ਕਹਿੰਦੇ ਸੰਕੀਰਣਤਾ ਜਿਹੜੀ ਆ ਜਾਂਦੀ ਹੈ ਨਾ ਉਹ ਫਿਰ ਚੱਲਣ ਨਹੀਂ ਦਿੰਦੀ ਹੈਗੀ। ਅੱਜ ਵੀ ਸਾਡੇ ਬਹੁਤੇ ਲੋਕ ਕਸੀਨੋ 'ਚ ਵੀ ਜਾਂਦੇ ਨੇ, ਗੋਆ 'ਚ, ਪੰਜਾਬ ਤੋਂ ਬਹੁਤ ਲੋਕ ਜਾਂਦੇ ਆ, ਘੋੜਿਆਂ ਦੀ ਰੇਸਾਂ 'ਚ ਵੀ ਬਹੁਤ ਲੋਕ ਜਾਂਦੇ ਆ, ਪਰ ਇਹੀ ਚੀਜ਼ ਇੱਥੇ ਖੁੱਲੇਗੀ ਤਾਂ ਉਹ ਕਹਿਣਗੇ ਨਾ ਇਹ ਬਰਦਾਸ਼ਤ ਨਹੀਂ ਹੈਗਾ। ਤਾਂ ਹੀ ਉਹ ਫਿਰ ਸਾਡੇ ਬਹੁਤੇ ਪੰਜਾਬੀ ਜਿਹੜੇ ਉਹ ਸਰੈਂਡਰ ਕਰੀ ਜਾ ਰਹੇ ਨਾਗਰਿਕਤਾ ਇੱਥੋਂ ਦੀ। ਅੱਜ ਮੈਂ ਇਹ ਵੀ ਦੇਖਿਆ ਸੀ ਕਿ ਲੋਕ ਸਭਾ 'ਚ ਕੱਲ੍ਹ ਇਹ ਸਵਾਲ ਉੱਠਿਆ ਕਿ ਕਿੰਨਾ ਕਿੰਨਾ ਨੇ ਨਾਗਰਿਕਤਾ ਭਾਰਤ ਦੀ ਛੱਡੀ ਹੈ, ਤੇ ਦਿੱਲੀ ਨੰਬਰ 1 ਤੇ ਤੇ ਪੰਜਾਬ ਨੰਬਰ 2 ਤੇ ਆ। ਜੇ ਤੁਸੀਂ ਉਹ ਖਬਰ ਪੜ੍ਹੀ ਹੋਵੇ ਤਾਂ ਉਹਨੂੰ ਵੀ ਟੱਚ ਕਰ ਦਿਓ ਕਿ ਪੰਜਾਬੀ ਹੁਣ ਸਾਡਾ ਪਾਸਪੋਰਟ ਦੇਸ਼ ਦਾ ਛੱਡ ਕੇ ਦੂਜੀ ਨਾਗਰਿਕਤਾ ਫਟਾਫਟ ਲਈ ਜਾ ਰਿਹਾ, ਕਿਉਂ ਭਾਸਕਰ ਸਾਹਿਬ? ਬਿਲਕੁਲ ਬਿਲਕੁਲ, ਔਰ ਇਹ ਖਬਰ ਆਪਣੇ ਆਪ ਵਿੱਚ ਇਹਦੇ ਨਾਲ ਜਿਹੜੀ ਵਿਮਨ ਫਰੈਂਡਲੀ ਠੇਕੇ ਨਾਲ ਵੀ ਲਿੰਕ ਹੁੰਦੀ ਹੈ। ਤੁਸੀਂ ਇਹ ਗੱਲ ਦੇਖੋ ਕਿ ਬਹੁਤ ਸਾਰੇ, ਹੁਣ ਚੰਡੀਗੜ੍ਹ ਮੈਂ ਕਈ ਵਾਰ ਇਦਾਂ ਦਾ ਇੰਸੀਡੈਂਟ ਦੇਖਿਆ ਕਿ ਕੁੜੀਆਂ ਗੱਡੀ ਤੋਂ ਉਤਰਦੀਆਂ, ਉਹ ਠੇਕੇ ਤੋਂ ਬੋਤਲ ਲੈਂਦੀਆਂ, ਨਾਲ ਗਲਾਸ ਵੀ ਲੈਂਦੀਆਂ ਪਲਾਸਟਿਕ ਦੇ, ਤੇ ਗੱਡੀ 'ਚ ਬਹਿੰਦੀਆਂ, ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਅੱਗੇ ਜਿੱਦਾਂ ਬੰਦੇ ਕਰਦੇ ਨੇ। ਹੁਣ ਤੁਸੀਂ ਇੰਦਰਪ੍ਰੀਤ ਉਹਨਾਂ ਦੀ ਤਾਰੀਫ ਕੀਤੀ ਸੀ ਵੀ ਇਹ ਸ਼ਰਾਬ ਨਹੀਂ ਪੀਂਦੇ, ਪਰ ਇੱਦਾਂ ਦੇ ਬੰਦੇ ਵੀ ਜਦ ਕਿਸੇ ਮਹਿਫਿਲ 'ਚ ਬੈਠ ਗਏ ਨੇ ਸਾਰੇ ਹੀ ਨਮਕੀਨ ਖਾ ਜਾਂਦੇ ਨੇ। ਇਹ ਵੀ ਸਾਡੀ ਕੰਪਲੇਂਟ ਹੈਗੀ ਹੈ, ਸ਼ਰਾਬ ਦੇ ਵਾਸਤੇ ਨਮਕੀਨ ਵਰਤੀ ਨਹੀਂ। ਪਰ ਆਹ ਜਿਹੜੀ ਗੱਲ ਹੈਗੀ ਹੈ, ਇਹ ਜਿਹੜੀ ਗੱਲ ਹੈਗੀ ਹੈ, ਇਹ ਮਤਲਬ ਕਾਫੀ ਸਾਰੇ ਸ਼ਰਾਬੀਆਂ ਦਾ ਜਾਂ ਸ਼ਰਾਬ ਪੀਣ ਵਾਲਿਆਂ ਦਾ ਇਹ ਗਿਲਾ ਹੁੰਦਾ ਕਿ ਬਿਨਾਂ ਸ਼ਰਾਬ ਪੀਲੇ ਵਾਲੇ ਬੰਦੇ ਨੂੰ ਨਾਲ ਬਿਠਾਓ ਤਾਂ ਮਹਿੰਗਾ ਪੈਂਦਾ, ਕਿਉਂਕਿ ਉਹ ਜੂਸ ਹੀ ਇੰਨਾ ਪੀ ਜਾਂਦਾ ਹੈ ਕਿ ਉਹਦਾ ਬਿੱਲ ਜ਼ਿਆਦਾ ਆ ਜਾਂਦਾ। ਹੁਣ ਇਹ ਸਾਰੀ ਗੱਲਾਂ ਦੇ ਵਿੱਚ ਗੱਲ ਤੇ ਹੁਣ ਕੁੜੀਆਂ ਦੀ ਸ਼ਰਾਬ ਪੀਣ ਦੀ ਹੈਗੀ ਹੈ। ਦਿੱਲੀ ਚਲੇ ਜਾਓ, ਪਰ ਮੈਂ ਕਾਫੀ ਵਾਰ ਦਿੱਲੀ ਦੇ ਵਿੱਚ ਇਹ ਦੇਖਿਆ ਕਿ ਤੁਸੀਂ ਮਹਿਫਿਲ ਕੋਈ ਵੀ, ਚਾਹੇ ਪੱਬ ਹੋਏ ਚਾਹੇ ਬਾਰ ਹੋਏ ਚਾਹੇ ਜੋ ਮਰਜ਼ੀ ਹੋਏ, ਉਹਦੇ ਵਿੱਚ ਹੁਣ ਇੱਕ ਟਾਈਮ ਹੁੰਦਾ ਸੀਗਾ, ਹੁਣ ਸਮਾਂ ਚੇਂਜ ਹੋ ਗਿਆ। ਅੱਜ ਤੋਂ 15-20-25 ਸਾਲ ਪਹਿਲੇ ਜੇ ਕੋਈ ਲੇਡੀ ਸ਼ਰਾਬ ਪੀਂਦੀ ਹੈ, ਇਹ ਗੱਲ ਕਿਸੇ ਜਗ੍ਹਾ ਲੀਕ ਵੀ ਹੋ ਜਾਏ, ਤੇ ਇੱਕ ਤੇ ਸਾਡਾ ਸਮਾਜ ਦੇ ਵਿੱਚ ਮਰਦ ਨਾ ਕੋਈ ਇੱਕ ਪੈਗ ਵੀ ਕੋਈ ਲੇਡੀ ਪੀਂਦੀ ਹੈ ਤੇ ਉਹਨੂੰ ਕਹਿੰਦੇ ਆ ਪੂਰੀ ਬੋਤਲ ਪੀਂਦੀ ਹੈ, ਉਹਦਾ ਕਰੈਕਟਰ ਅਸੈਸੀਨੇਸ਼ਨ ਉਹਦਾ ਨਾਲ ਦੇ ਨਾਲ ਕਰ ਦਿੰਦੇ ਹੁੰਦੇ ਸੀ। ਹੁਣ ਹਾਲਾਤ ਚੇਂਜ ਹੋ ਗਏ ਨੇ, ਸਮਾਜ ਵੱਧ ਰਿਹਾ, ਸਮਾਜ ਹੁਣ ਵਧਣ ਦਾ ਮਤਲਬ ਇਹ ਨਹੀਂ ਕਿ ਤਰੱਕੀ ਕਰ ਰਿਹਾ। ਹੁਣ ਇਹ ਖਾਣ ਪੀਣ ਦੀ ਚੀਜ਼ ਦੇ ਉੱਤੇ ਕਿਸੇ ਦੇ ਉੱਤੇ ਰੋਕ ਲਾਉਣ ਦਾ ਜ਼ਮਾਨਾ ਨਹੀਂ ਰਿਹਾ। ਹੁਣ ਇਹਦੇ ਵਿੱਚ ਤੁਸੀਂ ਰਿਸਟ੍ਰਿਕਸ਼ਨ ਸਮਾਜ ਦੇ ਠੇਕੇਦਾਰ ਜੇ ਬਣ ਕੇ ਤੁਸੀਂ ਖੜੇ ਹੋ ਜਾਓ ਵੀ ਨਹੀਂ ਆਹ ਚੀਜ਼ ਉਹ ਨਹੀਂ ਕਰਨਗੇ ਇਹ ਕਰਨਗੇ, ਇਹ ਹੁਣ ਜ਼ਮਾਨਾ ਚਲਾ ਗਿਆ। ਹੁਣ ਹੌਲੇ ਹੌਲੇ ਕਰਕੇ ਇਹ ਪੋਲੀਟੀਕਲ ਮਾਈਂਡ ਵੀ ਚੇਂਜ ਹੋ ਜਾਊਗਾ, ਪਰ ਲੋਕਾਂ ਦਾ ਮਾਈਂਡ ਸੈੱਟ ਚੇਂਜ ਹੋ ਚੁੱਕਿਆ। ਮੈਂ ਇੰਦਰਪ੍ਰੀਤ ਜੀ ਪਿੱਛੇ ਇੱਕ ਫਿਲਮ ਦੇਖ ਰਿਹਾ ਸੀ TV ਤੇ ਹੀ, ਤੇ ਉਹਦੇ ਵਿੱਚ ਇਹ ਸੀ ਵੀ ਪੁਰਾਣੀ ਕੋਈ 50-70 ਸਾਲ ਪਹਿਲਾਂ ਦੀ ਕੋਈ ਸਟੋਰੀ ਉਹਨਾਂ ਲਈ ਹੋਈ ਸੀਗੀ ਵੀ ਔਰਤਾਂ ਜਿਹੜੀਆਂ ਨੇ ਉਹ ਉਹਨਾਂ ਨੂੰ ਬਰਾਤ ਵਿੱਚ ਨਹੀਂ ਲਿਜਾਇਆ ਜਾਂਦਾ, ਤੇ ਉਹਦੇ ਵਿੱਚ ਫਿਰ ਸੋਨਮ ਬਾਜਵਾ ਇਹ ਟਾਸਕ ਲੈਂਦੀ ਆ, ਪੜ੍ਹੀ ਲਿਖੀ ਕੁੜੀ ਆ, ਵੀ ਆਪਾਂ ਉਹਨਾਂ ਦੀ ਔਰਤਾਂ ਨੂੰ ਬਰਾਤ 'ਚ ਲੈ ਕੇ ਜਾਣਾ, ਔਰਤਾਂ ਕੁੱਟ ਵੀ ਖਾਂਦੀਆਂ ਸਾਰਾ ਕੁਛ। ਸੋ ਕਦੇ ਇੰਜ ਵੀ ਹੋਇਆ ਕਰੂਗਾ ਵੀ ਜਿੱਦਾਂ ਅੱਜ ਇਹ ਫਿਲਮਾਂ ਬਣ ਰਹੀਆਂ, ਅੱਜ ਤੋਂ 20-30 ਸਾਲ ਬਾਅਦ ਇਹ ਫਿਲਮਾਂ ਬਣਿਆ ਕਰਨ ਵੀ, ਅੱਛਾ ਉਹ ਫਲਾਣੇ ਵੇਲੇ 'ਚ ਤਾਂ ਜੇ ਔਰਤ ਠੇਕੇ ਤੇ ਚੱਲ ਜਾਂਦੀ ਸੀ ਤੇ ਸਾਰਾ ਟੱਬਰ ਬਦਨਾਮ ਹੋ ਜਾਂਦਾ ਸੀ, ਫਲਾਣਿਆਂ ਦੀ ਕੁੜੀ ਜਾਂ ਉਹਨਾਂ ਦੀ ਔਰਤ ਜਿਹੜੀ ਆ ਉਹ ਠੇਕੇ ਤੋਂ ਸ਼ਰਾਬ ਲੈਂਦੀ ਦੇਖੀ ਗਈ। ਸੋ ਮਤਲਬ ਇਹ ਕਦੇ ਇਹਨੂੰ ਬਹੁਤ ਸੰਕੀਰਨਤਾ 'ਚ ਵੀ ਮੰਨਿਆ ਜਾਊ ਜੋ ਅੱਜ ਅਸੀਂ ਕਰ ਰਹੇ ਹਾਂ। ਖੈਰ ਹੁਣ ਆਪਾਂ ਚੱਲੀਏ ਅੱਗੇ, ਮੈਨੂੰ ਲੱਗਦਾ ਕਿ ਇਹ ਹਰੇਕ ਦੀ ਚੋਇਸ ਆ ਕੀ ਆ ਕਿਵੇਂ ਆ ਉਹਨੇ ਕਿਵੇਂ ਜੀਣਾ ਹੈ, ਸਾਨੂੰ ਇਹ ਪਾਬੰਦੀਆਂ ਆਇਤ ਨਹੀਂ ਕਰਨੀਆਂ ਚਾਹੀਦੀਆਂ। ਲੇਕਿਨ ਹਾਂ, ਜੇ ਤੁਸੀਂ ਚਾਹੁੰਦੇ ਹੋ ਕਿ ਇਹ ਵਰਤਾਰੇ ਨਾ ਵਾਪਰਨ ਤੇ ਤੁਹਾਡੀ ਜਿਹੜੀ ਤੁਹਾਡੀਆਂ ਜਿਹੜੀਆਂ ਵੈਲਿਊਜ਼ ਨੇ ਜੋ ਤੁਸੀਂ ਇਨਕਲਕੇਟ ਕਰਦੇ ਹੋ ਬਚਪਨ ਤੋਂ ਲੈ ਕੇ, ਤੁਸੀਂ ਮੁੰਡਿਆਂ 'ਚ ਵੀ ਕਰੋ,
शराब माड़ी है, नशा हर तरह का माड़ा है। भास्कर साहब जां मैं जां कोई होर जिहड़े भी पैग पुग ला लैंदे आ उन्हां नूं भी समझण की लोड़ आ कि इहदे उत्ते पाबंदी लाओ, अपने आप ते कंट्रोल करो। भास्कर साहब नवे कानून बन गए, बड़ी काली दे विच सारिआं दी व्याख्या दे दो जो मैनूं मैनूं समझाओगे, मैं समझना चाहूंगा। अखबारां च मेरे पेट पले घट पै रहा ते तुहाडी सिंपल भाषा च मैं समझना चाहूंगा। जिथे तक कानूनों चेंज करने की गल हैगी, बहुत बार सियासी तौर पर भी यह गल उठी कि असी गुलाम गुलाम ज गुलामी के जिहड़े प्रतीक ने उहदे विच कानूनों का भी नाम लिता गया। असी पिछले साल 15 अगस्त के प्रधानमंत्री नरेंद्र मोदी उन्होंने भाषण देते टाइम यह गल की सी कि असी बड़ी छेती गुलामी की सारी निशानियां हटा देंगे, और उस निशानी हटाते हुए IPC इंडियन पीनल कोड जिहड़ा 1860 च बनिया सीगा, 150 साल मेरे ख्याल से 150 साल के करीब तो हो गया, उन्होंने भी बदल के कल पार्लियामेंट के बिल पास किया गया, बिल पेश किया गया, वो भारतीय न्याय संहिता बिल 2023, यानी हुण IPC का नाम नवा इंडियन इंडियन शब्दों तुसी इंडिया अलायंस के नाल भी कनैक्ट कर सकते हो, हुण इंडियन चेंज होकर भारतीय हो जूगा। और दूजे पासे CRPC जिहड़ा 1973 के बनिया सीगा वो भारतीय नागरिक सुरक्षा संहिता यानी 2023 यह बिल भी कल पेश किया गया, और तीजा इंडियन एविडेंस एक्ट जिहड़ा 1872 दे विच बनिया सीगा उन्हूं चेंज करके जिहड़ा बिल पेश किया गया वह भारतीय सक्षा बिल 2023, यह तीन बिल बिल पेश किए गए। इहदे हिसाब नाल कानून दे विच बड़े जबरदस्त चेंजेस करन दी गल कीती गई है। हुण जिहड़े चेंजेस ने वह मोटे तौर ते यह भी ने कि आ जिहड़े 160 साल पुराना कानून है उहदे विच जिहड़े 3 लाभ पेश किए ने, राजद्रोह उन्होंने चेंज किया गया। राजद्रोह के उत्ते सुप्रीम कोर्ट के भी पिछले दिनों बहस हुई थी कि नहीं 124A जिहड़े इस धारा खत्म करके कई सूबे भी निर्देश दे दिए गए थे कोई नवा केस दर्ज ना किया जाए, उन्होंने हुण चेंज किया गया। हुण जिहड़े टोटल पहले 511 सैक्शन होंगे सी IPC दे, हुण रह गए ने 356, 175 सैक्शन चेंज कर दिया गया, और 8 नवे सैक्शन ये ऐड किए गए, 22 सैक्शन उहदे विचों डिलीट किए गए ने। और CRPC की गल करिए जिहड़ा हुण नवे कानून के हिसाब नाल 533 सैक्शन विल भी जिहड़े उहदे विच रहणगे, 160 जिहड़े सैक्शन ने वो चेंज किए गए ने, 9 नवे कानून ऐड किए गए ने ते 9 ही नवे कानून डिलीट किए गए ने। हुण जिहड़ी गल करिए कि इहनां कानूनां दे चेंज होण तों बाद असर की पएगा, वह बड़ी इंट्रस्टिंग हैगी है, और खास करके असीं गल अपनी सडिशन तों ही शुरू की है। राजद्रोह जिहड़ा पहले हुंदा सीगा हुण नवे कानूनों के हिसाब नाल इहदा नाम रख दिता गया देश द्रोह, और इहदे वास्ते एक नवा सैक्शन भी बना दिता गया सैक्शन 150, पहले 124A सीगा हुण सैक्शन 150 है। इहदे विच 7 साल तो लैके लाइफ इंप्रिजनमेंट तक की सज़ा का प्रोविजन है, पहले यह सज़ा का प्रोविजन 3 साल तो लैके लाइफ इंप्रिजनमेंट थी, हुण मिनीम सज़ा 7 साल की हो गई है। उहदे विच जिहड़ा देश द्रोह है तुसीं लिख के बोल के या इलैक्ट्रॉनिक मीडिया से या सोशल मीडिया से कुछ भी इदा का पाते हो जिहड़ा देश द्रोह के नाते तुहानू बुक किया जाता है उहदे विच प्रोविजन किए गए ने। हुण नवे प्रोविजन के हिसाब नाल कम्यूनिटी पनिशमेंट यानी जिस तरीके नाल अकाल तख्त दे विच भी तुसीं देखिया होगा कईआं नूं तनखाइया घोषित कर दिता जाता है, और यह उन्हां क्राइम वास्ते है जिदा छोटी मोटी चोरी हो गई या छोटे मोटे क्राइम हो गए, और जिदे विच 5,000 तो घट की कोई चोरी है या कोई फ्रॉड है उस केस दे विच हुण तुहानू कम्यूनिटी पनिशमेंट दिती जाएगी, क्योंकि सेवा सुविधा ला दिती जाएगी भी चलो बच्चों को तुम खड़ाओ पढ़ाओ या होर कोई चीज़। यह कोर्ट के ही यानी ज कानून प्रक्रिया के यह प्रोविजन हो गया, और इदा का प्रोविजन ऑलरेडी UK अमरीका और होर कई कंट्रीज के हैगा। उस तो अलावा जी मॉब लिंचिंग है, मॉब लिंचिंग के उत्ते सियासी तौर पर तो गल काफ़ी बार उठी, लेकिन हुण नवे बिलों के वे वास्ते कैपीटल पनिशमेंट तक का भी प्रोविजन किया गया, और मिनीम सज़ा 7 साल की है। और जोड़ा हजे तक मॉब लिंचिंग के केसिस 302 147 148 इस सैक्शन के ट्रीट किया जाता है, लेकिन हुण ये वास्ते कैपिटल पनिशमेंट का भी एक प्रोविजन है। फ्रॉड की गल करिए जिसे पहले 420 लगती थी, हुण 420 के नाते श्री 420 टाइप मूवीज भी बनी थी, हुण वो 420 नहीं रह जाना, वो वास्ते भी सैक्शन चेंज किया गया, हुण 420 316 कहलाएगा, यानी 316 के फ्रॉड के केसिस सारे दर्ज होंगे। और मर्डर जोड़ा है 302 नहीं हुण 99 सैक्शन, जिहड़ी सचिन तेंदुलकर की जर्सी होंदी सी ना पिछे लिखिया होंदा सी 99, वह हुण मर्डर वास्ते 302 की जगह हुण सैक्शन 99 रखा गया इस नवे कानून के बिल दे विच।
और जिथे तक जजमेंट की गल हैगी है उहदे विच चार्जशीट जिन्हों पहले कहा जाता सी 90 दिन तक अगर वो चार्जशीट नहीं पेश की अगर कोर्ट के विच ते ऑटोमेटिकली अक्यूज नूं बेल हो जाएगी उन्हों वधा के 90 दिन तो बाद 90 दिन एक्सटेंड, लेकिन एक्सटेंड करन तो बाद 180 दिनों के विच अगर चार्जशीट फाइल कर दी गई तो उहदा डिसीजन 30 दिन के अंदर अंदर ट्रायल खत्म होने तो बाद हुण आएगा। हुण तारीख पे तारीख वो वाला सिलसिला हुण खत्म हो जाएगा क्योंकि एक जजमेंट का टाइम लिमिटेड कर दिता गया है कि ट्रायल कोर्ट की हेयरिंग खत्म होने तो बाद 30 दिन के अंदर अंदर सिर्फ ना जजमेंट देंगे बल्कि वो 7 दिन के अंदर अंदर ऑनलाइन या डिजिटली उन्होंने अपलोड भी करना पड़ेगा। यह नवे कानून के विच प्रोविजन है जिदों उम्मीद की जाती है कि 40% केस जिहड़े ट्रायल कोर्ट के विच हैगे वो घट हो जाएंगे और यदि कन्विक्शन रेट वो 90% तक भी जा सकती है। टीचे ने इन्हें नवे प्रोविजन। फिर जिथे तक गल करिए ऑनलाइन की, हुण सारी FIR नूं छेती तो छेती यानी ऑनलाइन करन दी एक गल कीती गई और जद तुसी रेड पाण जांदे हो ED जांदी है या कोई भी इन्वेस्टिगेटिंग एजेंसी जांदी है उहदी वीडियोग्राफी करानी बहुत जरूरी है और वीडियोग्राफी दे नाल नाल फोरेंसिक टीम दा भी उत्थे होना बहुत जरूरी है जिन्हां सैक्शन दे हिसाब नाल मिनिमम 7 साल की कैद हैगी है। यह एक नवा प्रोविजन किया गया और कई बार उस इल्जामां तों लोकी मुकर जांदे ने, वो वीडियोग्राफी दे राही वो गल साबित की जाएगी कोर्ट दे विच। जीरो FIR का नाम बहुत बार सुनिया होगा कि जीरो FIR जिदा सपोज कोई व्यक्ति पंजाब का रहने वाला वैस्ट बंगाल दे विच हैगा है और उत्थे कोई क्राइम हो जाता है लेकिन उसकी जूरिसडिक्शन भावें पंजाब बनती है लेकिन उस जूरिसडिक्शन दे अगर तुसी उत्थे भी जीरो FIR दर्ज करा देंगे दे और पहले जीरो FIR जब दर्ज होंगी सी तो उत्थे सैक्शनस नहीं ऐड होंगे सके हुण क्राइम के जिहड़े बनते सैक्शन ने जीरो FIR दे विच ही ऐड हो जाएंगे और जीरो FIR वो 15 दिनों के अंदर अंदर वो तुहाडे जिहड़े कंसर्नड थाना हैगा पुलिस स्टेशन हैगा उत्थे वो शिफ्ट करनी पएगी यानी उत्थे दसनी पएगी। हुण अगर तुसी किसी व्यक्ति नूं अरैसट करदे और फैमिली नूं दसदे भी नहीं हो कि किस जुर्म दे विच अरैसट कीता है यह भी तुहानूं यानी जीरो FIR दे दर्ज भी या किसी नूं अरैसट करन दे विच भी तुहानूं उस फैमिली नूं सर्टिफिकेट देना पएगा, वो पुलिस थाने नूं सर्टिफिकेट देना पएगा कि असीं तुहाडे बंदे नूं अरैसट कीता है और यह सर्टिफिकेट हैगा इस दे राही असीं तुहानूं दस रहे हैं कि भी असीं साडी कस्टडी दे विच वह व्यक्ति हुण है। हुण जिदा पोलिटिकल यूज ऑफ जिदा कहिंदे मरसी कि भी फलाने ने मरसी पटीशन पाई हुई है उहनूं कटेल करन वास्ते भी कानून दे विच थोड़े जे चेंज कीते ने। हुण कैपिटल पनिशमेंट चेंज हो सकती है सिर्फ लाइफ इंप्रिजनमेंट दे विच यानी उम्र कैद दे विच, इस तों थले कि भी कैपिटल पनिशमेंट यानी मौत की सज़ा पाने वालियां नूं सीधा छड्डिया नहीं जा सकता उहदी सज़ा नूं कैपिटल पनिशमेंट नूं सिर्फ लाइफ इंप्रिजनमेंट दे विच कन्वर्ट किया जा सकता और इस तरह ही जिन्हां कैदियों नूं लाइफ इंप्रिजनमेंट मिली है उन्होंने सिर्फ 7 साल की सज़ा तक सीमित किया जा सकता है, वो भी उसके पोलीटिकल इंटरफेरेंस को रोकने वास्ते इस तरह के प्रोविजन किए गए हैं। जे गल रिलीफ की करिए तो कुछ रिलीफ भी मिले ने किसी सरकारी अफसर के खिलाफ क्योंकि पंजाब दे विच इह गल्लां बहुत वार चलदी है कि फलाने की 17A दे विच परमिशन नहीं मिली और कल परसों भी असी जिक्र करके हटे हैं कि 46 पंजाब दे विच इदां दे अफसर ने और पोलीटिशियन ने जिन्हां नूं प्रोसीक्यूशन की इजाजत ना मिलन करके रिलीफ मिल सकता है। हुण यह जिहड़ी 17A दी या 19A दी जिहड़ी परमिशन है वह ऑटोमैटिकली 120 दिनों के देनी बहुत जरूरी होएगी। जे 120 दिनों के परमिशन नहीं मिलती तो फिर इनू हाँ मनिया जाएगा फिर उस परमिशन की लोड़ ही नहीं होएगी। यह भी एक नवा प्रोविजन हुण इस नवे कानून के बिल के पेश किया गया और जिथे तक PO की केस है बहुत सारे केस पंजाब दे विच प्रोक्लेम्ड ऑफेंडर भगोड़े घोषित करन दी प्रक्रिया कई बार कोर्टां दे विच चलदी है और उस PO दे खिलाफ अगे केस नहीं तुर सकदा कारण कि उह भजिया ही होया, लेकिन हुण इस नवे प्रोविजन दे विच उस PO दी एबसेंस दे विच भी उहदे खिलाफ केस कंटिन्यू रहेगा और उहदे खिलाफ जिहड़ी भी कार्रवाई होनी है वह एक सिट्टे तक पहुंचेगी। दाऊद इब्राहिम तो लैके कई इस तरह के नीरव मोदी या फिर वह जिहड़े साडे पैसे लैके भी भजे ने कई लोग उहनां दे खिलाफ कई बार केस इस करके नहीं चलता कि वह PO डिकलेयर हो गए ने, लेकिन हुण नवे कानून के हिसाब नाल उन्होंने खिलाफ केस कंटिन्यू रहेगा और एक तरीके नाल जिहड़ी बेल है और बेल जिहड़े अंडर ट्रायल होंदे ने सुप्रीम कोर्ट ने बहुत बार यह गल की सी कि अंडर ट्रायल नूं एक अनिश्चित काल दे वास्ते तुसीं अंदर रखना वो एक बड़ी अजीब जी गल हैगी क्योंकि उन्हूं सज़ा मिलन तो पहले कई बार वो अपनी सज़ा पूरी कर चुकिया हुंदा है जो उन्हूं बाद चो सज़ा मिलती है। हुण एवे कि जिहड़े जिस सैक्शन दे विच जिन्नी कैद दा प्रोविजन है जे उन्हें 1/3 यानी एक तिहाई कैद पूरी कर ली है वो जेल दे विच रह चुके हैं तो उन्होंने ऑटोमैटिकली बेल मिल जाएगी
और जेल तो बाहर आ सकता है। यह अपने आप ही एक नवा प्रोविजन है। और जिथे तक विमेन एम्पावरमेंट की गल हैगी और गैंगरेप की गल हैगी है, इस नवे प्रोविजन के नवे कानून के बड़ा एक जबरदस्त चेंज किया गया। हजे तक की होंदा सी गैंगरेप के केस के अगर कोई माइनर कुड़ी के नाल गैंगरेप होंदा है तो एज के हिसाब नाल वंडिया होया सी। जे वो विक्टिम कुड़ी 12 साल तो छोटी है तो उस केस के सिर्फ कैपिटल पनिशमेंट का प्रोविजन सीगा, लेकिन हुन यह 18 साल तक की एज की गई है, यानी 12 और 16 तो 18 हो दूजी एज के अगर विक्टिम है तो प्रोविजन दूजा सीगा। हुन 18 साल की घट की कुड़ी वो माइनर मनी जाएगी और गैंगरेप के केस के सारे अक्यूज कैपिटल पनिशमेंट का प्रोविजन रखा गया है। और उस तो अलावा एक नवे एक्ट के एक नवा प्रोविजन भी है। कई बार तुम्हें देखा होगा कि शादी का वायदा करने तो बाद कोई रेप या कोई सैक्सुअल मोलेस्टेशन होंगे उस केस में भी हूँ क्राइम की एक लिस्ट के इनकलूड किया गया है। जिदा प्रमोशन दे कई बार वर्कप्लेस के उत्ते कुड़ियों को प्रमोशन का लालच दिता जाता है, जॉब का लालच दिता जाता है और इस तरीके से सारे एलेवरमेंट में हूँ एक कानून के ऑफेंस मनिया जाएगा और वो हिसाब न सज़ा दी जाएगी। इस तो अलावा बहुत सारे प्रोविजन है जोड़े समय के नाल अगे आएंगे, पर फिलहाल जोड़े हाईलाइट करने वाली गल है उन्होंने प्रोविजनस का नवे कानून के जिक्र करके हटे। भास्कर साहब तुसी बहुत डिटेल दे विच विस्तार दे विच स्टडी करके सानू समझाया, मैनू काफी जानकारी मिली, श्रोतियां नू भी मिली होगी, कुछ नवीं पसौड़ियां जरूर ने। अगे सौख्या 420-302 दा जिक्र प्रोग्राम च करते रही दही, नवे ना याद करन दे विच मुश्किल आऊगी, पर चलो हौली हौली जबान ते चढ़ जांदे ने। बहुत मेहरबानी, बहुत धन्यवाद। धन्यवाद।